चल मैं तो मत्था टेकया ही नहीं, तो मां चला के जाया नहीं जाता गुरुद्वारा साहब। लै मैनु तो लगता नहीं सफाई भी करती, देखी किवें दद वड्डी पई है। जे पुछूंगी कहूगी मैं तो करती सफाई। लै करमजीत नहीं कुड़िए मेरी गल सुन भाई, की हो गए मम्मी? मैनू ऐ लगता भी तो सफाई करती भला। हाँ मम्मी मैं अज सजरे नबेड़ता काम, जब तुम गुरुद्वारे गए थे मैं तो वो करता सारा काम। मैं देखी किवें खुश होंगी है, ऐ कह भी मैं दद वरती छे छेती, माड़ा मोटा चज वाला पोचा ला लिया कर दबा के, ये सफाई करी भी है कोई? मम्मी दद वरती मैं तो इन्नी वधिया सफाई करी है, सोनू ये भी नहीं पसंद आई। लै तेनू लगी जाता भी मैं वधिया करी है, देखण नू की लगता नहीं इहो जिहा सोहना फर्श चमक जाता। कदे तो मेरे करिया होया काम पसंद कर लिया करो, हर टाइम नगोच जे थोड़े हुंदे कर लां काम फिर कहोगे आई नहीं करे आई नहीं करे, थोड़े मां करो करो तां कह दिंदे होगे चज नाल नहीं करी, फिर आपदे हुंदे करवा लिया करो काम, फिर क्यों कहने उन्हें भी लेट करता। मैं समझ गई तेनू यही हो गया भी बुढ़ी तो चली गई बाहर नू, मैं फटाफट फाह बढ़दा काम का, तेनू ऐ हो गया मैं वेली होके बैठा। अच्छा जे सानू ऐ लगता मम्मी चल आही ठीक है, कल तो थोड़े हुंदे काम कर दिया करूंगी, तुझे तो हथ लवाना नहीं मम्मी, आ नगोचे ही कढ़णियां ने तुसी ने, तां देख ला किवें बोलदी है तेरी जबान किन्नी चलदी है, ऐ नहीं कहिंदी वी मम्मी मैं कोई ना कल नूं आराम नाल कर दूंगी जां दुबारे ला देनी है, ऐ नहीं कह सकदी। मम्मी फिर काम करके मैं भी तो थकदी होवांगी, मैं कड़ा इत्थे लोहे दी बनी हुई हैगी, जे तुसीं करो तुहानूं तां पता लगे वी किवें काम करींदे ने। अज कल दीआं कुड़ियां दा ना इक तां आह हाल है, पतले होण दे चक्कर च ना तां चज नाल कुछ खाण पीण, फिर काम की करनगीआं, दो डक्के तोड़े नहीं काम दे, मैं तां थक गई मैनूं तां थकावट हो गई, फिर आह लग जांदा। चल चंगा भाई तेरे नाल कड़ा बहस करे, सस तां इवें माड़ी हुंदी है, माड़ी हाँ मैं तो। मम्मी मैं कदों कहा भी तुसी माड़ी होगे, मैं कहा गा सानू जे तुसी बनदे हो तो बनी जाओ। लै जे तेनू इन्नी अकल होवे तू ऐ ना कहे मम्मी कोई ना मैं दुबारे ला देनी है पोचा, पर कदे गल मननी नहीं हैगी तू। मम्मी थोड़ी गल मन्ना वे, जिहड़े तुसी गल्लां करदे मन्नण वालीआं ने, कौन बार बार पोचा लावे, तुसी करके तो देखो सानू पता लगूगा भी किवें काम करींदा हैगा। लै देख लै मैं बथेरा काम करिया तेरे भाजा कितें मैं कदे पोचा नहीं लाया, तेनू ज्यादा गल्लां हुण लग गईआं हुण। अच्छा मम्मी ना तो सानू कदे मेरा काम पसंद आया ना कदे आउणा हैगा। तू काम की गल करदी है, मैनू तो तू नहीं पसंद आई जिद्दां दी आई है इस घर च, मैनू नहीं तेरा कोई काम कुम चंगा लगता, मैनू लगता ना सारी उम्र मैंने तेरा किया वा कोई काम पसंद आवे। चुप करी रह मेरा मूँह ना खलवा हूँ, अच्छा फिर कहेंगी मैनू ऐ बोलता माई ने। मम्मी वह तो मैनू पता ही है भी मैं सानू पसंद नहीं हैगी, सुनता ना कोई मिलती डंडे वाली आथन तड़के बराबर कराउंदी काम, सानू फिर पता लगता हूँ सानू वेले बैठे नू मिलदियां ने ना, तां थोड़ी जीभ निकली हुई एड्डी बड़ी। देख ला बोलदी नू देख ला, ऐ बोलदे हुंदे ने बड़े ने जिवें तू बोलदी है, मेरी तां जीभ निकली भी है ज्यादे, आ तू किवें बोलदी है? जे मेरी जीभ निकल भी गई ना सारा दिन तेनू सुनना औखा हो जू, यही जहाँ सुनाऊंगी फिर, चुप करके बैठी रहा काम कर ला जाके उधर कोई। ज्यादा सियाणी हुई है मेरी निकल गई जीव एरे सामने बड़ी दादी सामने। लै मम्मी मैं दादी की बनना, दादी तो तुसी रहोगे कम करती होवांगी मैं, तुसी हटाया ना करो मैनू करदी नू काम। कर ला जा सिर ना खा, किन्ना बोलदी आ किन्ना नहीं बोलदी, कोई ना छोटे का ब्याह कर लवा तेनू फिर देखांगे, अच्छे भी तू की करदी है, छोटी नाल तो मैं रखूंगी मेल, तेरी रेल बना के रखिया करूँ जिहड़ी तेरी जवान निकली हुई है, किवें बोलदी है बड़िया नहीं देखती छोटा नहीं देखती, करदी है ये कम लाउंदी है लल्लर, मैनू तो जमा नहीं चज्जदा लगता इहदा करिया वा कम कोई। यार शट चला ही पाजा नशा नहीं खराब करिया पिया गए इन्हां ने। की हो गया तन्नू, की बुड़बुड़ कर रही है तू? ना तेनू नहीं सुनिया हैगा किवें बोल रही थी माता, मैनू कह रहे हैगा की हो गया। यार नवी गल है कोई, पहली बार बोली है, वो रोज का कम है आह। ना मेरी गल सुनो, नाले तो कह दिंदी है कि कम नहीं करिया, जे मैं कम कर देंगी फिर कह दूंगी यह चज का नहीं करिया, मेरे तो नहीं बई इन्हां दे थोड़े कम हुंदे हैगे, कुड़ी नूं कह दे आप ही कर लिया करूंगी। सुन मेरी गल, नहीं कम करना ना कर, वो इन्ना गुस्सा करन दी की लोड़ है? ना गुस्सा होवां ना, जे तो लेट करा कम फिर कहूगी तू कर दी नहीं, 12 बजा दिनी है, अज गुरुद्वारे बागी साजरे करता कम, अज दे लगी मैं बोल रही है कहिंदे फाहा बढ़ता पोचे दा, आप करके देखे फिर लगे पता किवें करीदा। यार मैनू पता कौन गलत है कौन सही है, तू सही है वो गलत है, मैं तही तो बोलता नहीं कुछ, की बार बार बोले एको गल वो बोल दूंगा। बोल दोगे तो सिर चढ़ी हुई है, जे बोलो फिर कहू सिर चढ़े, जो एक बंदा मूर्ख होंगे ना तो दूए मूर्ख नहीं बनना चाहिए। मेरी गल सुनो, पता की कहती, कहती जब छोटे का ब्याह करता ना कहती फिर देखी मैं तेरे किमें बट कड़ी हाँ, छोटे का ब्याह मत कहीं यही जी आवे ना कैड़ी, ये बुढ़ी दे बट कड़े। तू चंगी है सहगी, पर अज कल के कुड़ी सहदियाँ है होने दे जगरू का ब्याह, सारा बह मम्मी ने निकल जूगा, कर दी फिर दी ना जगरूब का ब्याह होने दे, जगरूब का ब्याह होने दे, पता लग जूगा।
ਅੱਜ ਕੱਲ੍ਹ ਦੀਆਂ ਕੁੜੀਆਂ ਬਾਈ ਇੰਨਾ ਕੁ ਵੀ ਉਹ ਨਹੀਂ ਕਹਾਉਂਦੀਆਂ ਹੈਗੀਆਂ, ਤੂੰ ਤਾਂ ਫੇਰ ਚੰਗੀ ਹੈ, ਉਹਦੀਆਂ ਸਹੀ ਜਾਂਦੀ ਹੈ, ਸਿਆਣਪ ਵਰਤ ਲੈਂਦੀ ਹੈ, ਹੈਂ ਇੱਦਾਂ ਹੀ ਚਲਾਈ ਚੱਲ, ਕੱਲ੍ਹ ਤੇਰੀ ਉਹ ਸਿਫਤ ਹੋਣੀ ਹੈਗੀ। ਚਾਰ ਬੰਦੇ ਕਹਿਣਗੇ ਭਾਈ ਵੱਡੀ ਨੂੰ ਸਹੀ ਤੀ, ਮੂਹਰੇ ਇੰਨੀ ਨਹੀਂ ਬੋਲਦੀ ਤੀ, ਸਹੀ ਤੀ, ਜਿਹੜੀ ਗੱਲ ਜਾਇਜ਼ ਤੀ ਉਹੀ ਕਰਦੀ ਤੀ। ਤੂੰ ਫਿਕਰ ਨਾ ਕਰ, ਵਿਆਹ ਹੋਣ ਦੇ ਜਗਰੂਪ ਦਾ ਤੈਨੂੰ ਆਪੇ ਪਤਾ ਲੱਗ ਜੂਗਾ, ਠੀਕ ਹੈ, ਫਿਕਰ ਨਾ ਕਰ। ਕੋਈ ਨਾ, ਆ ਰਹਿ ਗਿਆ ਇੱਕ ਮਹੀਨਾ, ਦੇਖੀ ਤੂੰ ਮੰਮੀ ਦੇ ਬੱਟ ਨਿਕਲਦੇ, ਕੋਈ ਆਵੇ ਤੇਜ਼ ਜੀ, ਉਹ ਮੰਮੀ ਨੂੰ ਵੀ ਪਤਾ ਲੱਗੇ ਵੀ ਕਿਵੇਂ ਕੱਟੀ ਦਾ ਦੋ ਨੂੰ ਨਾਲ, ਹੁਣ ਤਾਂ ਇੱਕ ਨਾਲ ਨਹੀਂ ਕੱਟ ਸਕਦੀ। ਉਹ ਜਿੱਦਾਂ ਦਾ ਮੰਮੀ ਦਾ ਸੁਭਾਅ ਹੋਇਆ ਨਾ, ਕੱਟਦਾ ਕੋਈ ਵੀ ਨਹੀਂ ਇਹਦੇ ਨਾਲ, ਭਾਵੇਂ ਤੇਜ਼ ਆਵੇ ਭਾਵੇਂ ਸਾਊ ਆਵੇ, ਤੂੰ ਵੀ ਤਾਂ ਸਾਊ ਤੀ, ਤੂੰ ਕਿਹੜੇ ਕੱਟ ਲਈ ਫਿਰ, ਉਹ ਤਾਂ ਸੁਭਾਅ ਨਹੀਂ ਠੀਕ ਹੈ, ਉਹਨੂੰ ਬੋਲਣ ਦਾ ਨਹੀਂ ਪਤਾ ਹੈ। ਪਰ ਤੂੰ ਇੰਨਾ ਗੁੱਸਾ ਨਾ ਕਰਿਆ ਕਰ, ਆਪਦੀ ਸਿਹਤ ਨਾ ਖਰਾਬ ਕਰ ਲਈ। ਰੋਟੀ ਨੂੰ ਇਹਨੂੰ ਖਾਣੀ ਆਉਂਦੀ ਹੈਗੀ, ਜਦ ਆਪਦੀ ਪਕਾ ਕੇ ਖਾਣੀ ਪੈਣਗੀ ਨਾ ਫਿਰ ਪਤਾ ਲੱਗੂਗਾ ਇਹਨੂੰ। ਤੁਸੀਂ ਨਹੀਂ ਤਿਆਰ ਹੋਏ ਅੱਜ ਆਈ ਖੜੇ ਹੋ? ਉਹ ਸ਼ਨੀਵਾਰ ਹੈ ਅੱਜ, ਅੱਜ ਦਿਨ ਕੈਜ਼ੂਅਲ ਕੱਪੜੇ ਚੱਲਦੇ ਨੇ ਉੱਥੇ, ਅੱਜ ਵਰਦੀ ਵੁਰਦੀ ਨਹੀਂ ਚੱਲਦੀ ਹੈਗੀ। ਚੱਲ ਹੁਣ ਤੂੰ ਠੰਡੀ ਰਹੀ, ਜਿਹੜੀ ਗੱਲ ਹੋ ਗਈ ਉਹਨੂੰ ਮਿੱਟੀ ਪਾ, ਠੀਕ ਹੈ, ਕੁਛ ਨਹੀਂ ਹੁੰਦਾ, ਚੱਲ। ਹਰ ਟਾਈਮ ਆਹੀ ਗੱਲਾਂ ਇਹਦੇ ਕੋਲ ਵੀ, ਇਹ ਵੀ ਨਹੀਂ ਆਪਦੀ ਮਾਂ ਨੂੰ ਕੁਛ ਕਹਿ ਕੇ ਰਾਜੀ ਹੈਗਾ। ਜੇ ਕਹਿਣ ਤਾਂ ਮਾਤਾ ਇੰਨੀ ਚਿਰ ਨਾ ਚੜੇ, ਚਾਰੇ ਪੈਰ ਚੱਕ ਕੇ ਪੈ ਜਾਂਦੀ ਹੈਗੀ ਮੈਨੂੰ ਤਾਂ। ਕੋਈ ਨਾ, ਆ ਜਾਂਦੇ ਦੂਜੀ ਨੂੰ, ਇਹਦਾ ਇਹ ਵੀ ਵਹਿਮ ਨਿਕਲ ਜੂਗਾ, ਦਿਮਾਗ ਖਰਾਬ ਕਰ ਦਿੰਦੀ ਹੈ। ਨਾਲੇ ਤਾਂ ਕੰਮ ਕਰੋ, ਨਾਲੇ ਕਹਾਓ। ਪੁੱਤ ਜੋਤ, ਆਹ ਸੂਟ ਤੈਨੂੰ ਪਸੰਦ ਆਇਆ, ਇਹਦਾ ਰੰਗ ਸੋਹਣਾ ਹੈ, ਦੇਖੀ ਨਾਲੇ ਮੇਰੀ ਗੱਲ ਸੁਣ। ਪੁੱਤ ਜਲਦੀ ਜਲਦੀ ਤਿਆਰ ਹੋ ਜਾ ਕਰ, ਸਵੇਰੇ ਉੱਠ ਕੇ ਸੋਹਣੀ ਸਾਜ ਧੱਜ ਕੇ ਰਿਹਾ ਕਰ। ਅੱਛਾ, ਪਿੰਡ 'ਚੋਂ ਫਿਰ ਤੀਵੀਆਂ ਦੇਖਣ ਆ ਜਾਂਦੀਆਂ ਨੇ, ਜੇ ਕਿਤੇ ਐਵੇਂ ਫਿਰਦੀ ਹੋਈ ਕਹਿਣਗੀਆਂ ਪਤਾ ਨਹੀਂ ਕਿੰਨਾ ਕੰਮ ਕਰਾਉਂਦੀਆਂ ਨੇ ਇਹ ਤੋਂ। ਚੰਗਾ, ਐਂ ਕਰਿਆ ਕਰ ਪੁੱਤ, ਤੂੰ ਰੋਜ਼ ਦੇਖ ਲੈ, ਤੂੰ ਪਹਿਲਾਂ ਤੇਰੀ ਜੇਠਾਣੀ ਦੀ ਗੱਲ ਸੁਣ ਲੈ, ਇਹਨੂੰ ਐਂ ਨਹੀਂ ਪਤਾ ਵੀ 10 ਵਜੇ ਦੀ ਚਾਹ ਦਾ ਟਾਈਮ ਹੋ ਗਿਆ, ਪਤਾ ਨਹੀਂ ਅੰਦਰੇ ਕੀ ਕਰੀ ਜਾਂਦੀ ਹੈ, ਕੰਮ ਦਾ ਟੱਕਾ ਤੋੜ ਕੇ ਨਹੀਂ ਰਾਜੀ ਹੈਗੀ ਉਹ। ਮੈਨੂੰ ਲੱਗਦਾ ਦੀਦੀ ਕੋਈ ਹੋਰ ਕੰਮ ਕਰ ਰਹੇ ਹੋਣੇ, ਮੈਂ ਲਿਆਉਂਦੀ ਹਾਂ ਚਾਹ। ਚੱਲ ਕੋਈ ਨਾ, ਤੂੰ ਕਾਹਨੂੰ ਲਿਆਏਂਗੀ, ਆਪੇ ਲਿਆਊਗੀ ਉਹ, ਮੈਂ ਕਹਿੰਦੀ ਹਾਂ ਉਹਨੂੰ। ਅੱਛਾ ਕਰਮਜੀਤ, ਭਾਈ ਦੇ ਜਾ ਚਾਹ ਦੀ ਘੁੱਟ, ਦੇਖ ਲੈ ਕਿੰਨਾ ਟਾਈਮ ਹੋ ਗਿਆ ਵੀ ਚਾਹ ਦੀ ਘੁੱਟ ਕਰਕੇ ਦੇਵੇ, ਪਰ ਇਹ ਸੁਣਦੀ ਨਹੀਂ ਹੈਗੀ, ਮੇਰੀਆਂ ਗੱਲਾਂ ਤਾਂ ਇਹਨੂੰ ਜਮ੍ਹਾਂ ਨਹੀਂ ਚੰਗੀਆਂ ਲੱਗਦੀਆਂ। ਮੰਮੀ ਲੱਗਦਾ ਦੀਦੀ ਕੋਈ ਹੋਰ ਕੰਮ ਕਰ ਰਹੇ ਹੋਣੇ, ਮੈਂ ਲਿਆਵਾਂ ਚਾਹੇ। ਕਾਹਨੂੰ ਪੁੱਤ, ਤੂੰ ਬੈਠੀ ਰਹਿ, ਆਪੇ ਕਰਕੇ ਦਊਗੀ। ਕੰਮ ਉਹਨੇ ਕੀ ਕਰਨੇ ਨੇ, ਕਿਹੜੇ ਕੰਮ ਨੇ ਇੱਥੇ ਆਪਣੇ ਘਰ 'ਚ ਇੰਨੇ। ਲੈ ਚਾਹ ਤਾਂ ਮੈਂ ਕਰ ਲਈ ਤੀ, ਮੈਂ ਥੋੜ੍ਹਾ ਗੈਸ ਸਾਫ਼ ਕਰਨ ਲੱਗ ਗਈ ਤੀ। ਤੂੰ ਤਾਂ ਬਹੁਤ ਟਾਈਮ ਲਾਉਣੀ ਆ ਕੰਮ ਨੂੰ, ਮੈਨੂੰ ਪਤਾ ਤੇਰੀ ਆਦਤ ਆ। ਇੱਕ ਪੁੱਤ ਮੇਰੀ ਗੱਲ ਸੁਣ ਲੈ, ਇਸ ਘਰ 'ਚ ਕਿਸੇ ਦੀਆਂ ਗੱਲਾਂ ਨਹੀਂ ਸੁਣਨੀਆਂ। ਅੱਛਾ, ਬਹੁਤ ਕੰਨ ਭਰਨਗੇ ਮੇਰੇ ਖਿਲਾਫ਼ ਤੇਰੇ, ਪਰ ਤਾਂ ਕਿਸੇ ਗੱਲ ਦਾ ਧਿਆਨ ਨਹੀਂ ਦੇਣਾ, ਜਿਵੇਂ ਮੈਂ ਕਹਿੰਦੀ ਹੈ ਤੂੰ ਔਕਣ ਕੰਮ ਕਰ, ਔਕਣ ਚੱਲ। ਅੱਛਾ, ਮੇਰਾ ਕਹਿਣਾ ਮੰਨਦੀ ਰਹਿ, ਕਿਸੇ ਦੀ ਗੱਲ ਨਹੀਂ ਸੁਣਦੀ ਪੁੱਤ ਤੈਂ। ਠੀਕ ਹੈ ਅੰਮੀ ਜੀ, ਮੈਂ ਕਿਸ ਦੀ ਗੱਲ 'ਚ ਨਹੀਂ ਆਵਾਂਗੀ। ਤੂੰ ਕੀ ਖੜੀ ਆ ਭਾਈ, ਹੁਣ ਕੋਈ ਕਰ ਲੈ ਕੰਮ ਧੰਦਾ, ਦਾਲ ਸਬਜ਼ੀ ਦੇਖ ਲੈ ਵੀ ਕਾਹਦੀ ਕਰੀਏ। ਦੱਸ, 2 ਦਿਨ ਨਹੀਂ ਹੋਏ ਉਹਨੂੰ ਆਈ ਨੂੰ, ਹੁਣ ਉਹਦੇ ਕੰਨ ਭਰਨ ਲੱਗ ਰਹੀ ਹੈ, ਸੁਣਾ ਤਾਂ ਮੈਨੂੰ ਰਹੀ ਹੈਗੀ, ਆਂਢਣਾ ਗੁਆਂਢਣਾ ਦੇ ਤਾਂ ਨੌਂ ਲੈਂਦੀ ਹੈਗੀ। ਕੋਈ ਨਾ, ਹੌਲੀ ਹੌਲੀ ਇਹਨੂੰ ਵੀ ਪਤਾ ਲੱਗ ਜੂ ਤੂੰ ਕਹੀ ਜੀਏਂਗੀ, ਜਿੰਨਾ ਮਰਜ਼ੀ ਇਹਨੂੰ ਕਹੀ ਜਾ, ਦਿਮਾਗ ਖਰਾਬ ਕਰ ਦਿੰਦੀ ਹੈ। ਮੈਂ ਤੈਨੂੰ ਪੁੱਤ ਬਹੁਤ ਕੰਮ ਦੀਆਂ ਗੱਲਾਂ ਸਮਝਾਉਣੀਆਂ, ਅੱਜ ਕੱਲ੍ਹ ਜਿਹੋ ਜਿਹਾ ਟਾਈਮ ਹੈ, ਖਾਸ ਕਰਕੇ ਆਪਣੇ ਘਰ 'ਚ ਇਹ ਕੁਛ ਬਹੁਤ ਹੁੰਦਾ। ਅੱਛਾ, ਇਹਨਾਂ ਨੇ ਤਾਂ ਤੈਨੂੰ ਮੇਰੇ ਖਿਲਾਫ਼ ਭੜਕਾਉਣਾ ਹੀ ਭੜਕਾਉਣਾ ਵੀ ਮੰਮੀ ਐਂ ਕਰਦੀ ਹੈ, ਮੰਮੀ ਐਂ ਕਰਦੀ ਹੈ, ਤੈਂ ਪੁੱਤ ਕੋਈ ਨਹੀਂ ਗੱਲ ਸੁਣ। ਅੱਛਾ, ਸਿਆਣੀ ਬਣ ਕੇ ਰਹੀ, ਮੇਰੀ ਗੱਲ ਯਾਦ ਰੱਖੀ ਕਹੀ ਹੋਈ। ਠੀਕ ਹੈ ਅੰਮਾ ਜੀ। ਪੀ ਲਈ ਪੁੱਤ ਚਾਹ, ਲੈ ਮੈਨੂੰ ਦੇ ਦੇ ਕੱਪ। ਨਾ ਨਾ ਮੰਮੀ, ਮੈਂ ਰੱਖ ਦਿੰਦੀ ਹਾਂ। ਚੱਲ ਤੂੰ ਐਂ ਕਰ ਪੁੱਤ, ਤੂੰ ਆਰਾਮ ਕਰ ਲੈ, ਹੁਣ ਜਦ ਕੋਈ ਪਿੰਡ ਦੀ ਸ਼ਾਗਾਂ ਦੇਣ ਆਊਗੀ ਮੈਂ ਤੈਨੂੰ ਆਵਾਜ਼ ਮਾਰ ਦੂੰਗਾ। ਚੰਗਾ, ਜਾ ਪੈ ਜਾ ਮੇਰੇ 'ਤੇ। ਚੰਗਾ। ਕੁੜੀ ਤਾਂ ਸਾਊ ਲੱਗਦੀ ਹੈ, ਨਿਆਣੀ ਹੈ ਹਜੇ, ਚੰਗੀ ਰਹੂਗੀ ਜੇ ਇਹਦੀਆਂ ਗੱਲਾਂ 'ਚ ਨਹੀਂ ਆਊਗੀ। ਨਾਲੇ ਮੈਂ ਤਾਂ ਹੁਣ ਸੁਣਾ ਤਾ ਸਾਹਮਣੇ, ਉਹਨੂੰ ਵੀ ਕੰਨ ਹੋ ਗਏ ਕਰਮਜੀਤ ਨੂੰ, ਕੁਛ ਕਹਿਣ ਦੀ ਹਿੰਮਤ ਨਹੀਂ ਕਰੂਗੀ ਇਹਨੂੰ ਵੀ ਮੈਂ ਕੋਈ ਲਾਦਾਂ ਲਗਾ ਪਈਆਂ ਸਗਲਾ ਪਈਆਂ, ਚੁਗਲੀਆਂ ਤਾਂ ਨਹੀਂ ਕਰੂਗੀ, ਹੁਣ ਪਤਾ ਲੱਗ ਜੂਗਾ ਫਿਰ। ਮੈਨੂੰ ਪਤਾ ਇਹਦੇ ਸੁਭਾਅ ਦਾ ਕਰਮਜੀਤ ਦਾ, ਚੁਗਲੀਆਂ ਤਾਂ ਕਰੂਗੀ ਹੀ ਜ਼ਰੂਰ, ਕਿਉਂਕਿ ਇਹਨੇ ਮੈਨੂੰ ਬੁਰੀ ਬਣਾਉਣਾ ਹੀ ਬਣਾਉਣਾ। ਆਪ ਜੋ ਬੁਰੀ ਕਹਿੰਦੀ ਹੈ ਵੀ ਮੇਰੀ ਸੱਸ ਦਾ ਖਰਾਬ ਹੈ, ਮੇਰਾ ਖਿਆਲ ਨਹੀਂ ਰੱਖਦੀ, ਮੈਨੂੰ ਤੰਗ ਕਰਦੀ ਹੈ, ਮੇਰੇ ਤੋਂ ਕੰਮ ਜ਼ਿਆਦਾ ਕਰਵਾਉਂਦੀ ਹੈ, ਇਹੀ ਕੁਛ ਪੜ੍ਹਤੀ ਇਹਨੂੰ ਪੜ੍ਹਾਊਗੀ, ਚੰਗੀ ਰਹਿ ਜੂਗੀ, ਨਹੀਂ ਸੁਣੂਗੀ ਇਹਦੀ। ਸਮਝਾ ਤਾਂ ਦਿੱਤੀ ਭਾਈ ਵੀ ਨਾ ਸੁਣੀ ਉਹਦੀਆਂ ਗੱਲਾਂ, ਜੇ ਗੌਰ ਕਰੂਗੀ ਕੀ ਪਤਾ ਬੂਹੇ ਮਰ ਜਾਂ, ਜੇ ਕਿਤੇ 2 ਜਣੀਆਂ ਨੇ ਏਕਾ ਕਰ ਲਿਆ ਇਹ ਤਾਂ ਮੇਰਾ ਬੈਂਡ ਵਜਾ ਦੇਣਗੀਆਂ, ਮੇਰੀ ਤਾਂ ਜ਼ਿੰਦਗੀ ਖਰਾਬ ਕਰ ਦੇਣਗੀਆਂ ਇਹ, ਫਿਰ ਬੂਹ ਕਿਵੇਂ ਰਹੂੰਗੀ ਮੈਂ। ਹਾਏ ਰੱਬਾ, ਮੈਂ ਇਹਨਾਂ ਦਾ ਏਕਾ ਹੀ ਨਹੀਂ ਹੋਣ ਦੇਣਾ, ਮੈਂ ਤਾਂ ਆਪਣਾ ਚਲਾ ਕੇ ਰੱਖੂੰਗੀ ਪੂਰਾ ਪੰਜਾ, ਵੀ ਤੁਸੀਂ 2 ਇਕੱਠੀਆਂ ਕਿਵੇਂ ਹੋ ਕੇ ਬਹਿ ਜਾਊਂਗੀਆਂ। ਨਾ ਨਾ ਨਾ, ਮੈਂ ਨਹੀਂ ਇਹਨਾਂ ਨੂੰ ਇਕੱਠੀਆਂ ਹੋਣ ਦਿੰਦੀ, ਇੱਕ ਦੂਜੇ ਦੇ ਕੰਨ ਭਰਦੀ ਰਹੂੰਗੀ, ਕੰਨ ਭਰਦੀ ਰਹੂੰਗੇ। ਮੈਨੂੰ ਲੱਗਦਾ ਛੋਟੀ ਤਾਂ ਆ ਗਈ ਮੇਰੇ ਸਕੰਜੇ 'ਚ, ਇਹਨੂੰ ਨਹੀਂ ਸਕੰਜੇ 'ਚੋਂ ਨਿਕਲਣ ਦਿੰਦੀ ਬਾਹਰ। ਰਹੀ ਗੱਲ ਬੜੀ ਦੀ,
ਉਹਨੂੰ ਤਾਂ ਅਸੀਂ ਊਂ ਨਹੀਂ ਲਵੇ ਲੱਗਣ ਦਿੰਦੇ ਹਾਂ, ਜਦ ਸਾਡਾ ਹੋ ਗਿਆ ਮੇਲ ਦੋ ਸੱਸ ਨੂੰ ਦਾ, ਇਹਨੂੰ ਅਸੀਂ ਕੀ ਸਿਆਣਾਂਗੇ। ਚੱਲ ਆਪਣਾ ਤਾਂ ਕੰਮ ਵਧੀਆ ਬਣ ਜੂਗਾ। ਜੋਤਾ ਕੀ ਸੋਚੀ ਜਾਂਦੀ ਆ, ਜੀ ਲੱਗ ਗਿਆ ਤੇਰਾ ਇਸ ਘਰ ਦੇ ਵਿੱਚ? ਜੀ ਤਾਂ ਹੁਣ ਲਾਉਣਾ ਹੀ ਪੈਣਾ ਜੀ। ਲਾਉਣਾ ਪੈਣਾ? ਤੈਨੂੰ ਕਿਸੇ ਨੇ ਕੁਛ ਕਿਹਾ ਤਾਂ ਨਹੀਂ? ਨਹੀਂ, ਕਿਸੇ ਨੇ ਕੀ ਕਹਿਣਾ ਕਿਸੇ ਨੇ। ਫਿਰ ਤੂੰ ਖੁਸ਼ ਸੀ ਕਾਹਦੇ ਨਹੀਂ? ਮੈਂ ਤੁਹਾਨੂੰ ਇੱਕ ਗੱਲ ਪੁੱਛਾਂ? ਹਾਂ ਪੁੱਛੋ। ਭਾਬੀ ਦਾ ਸੁਭਾਅ ਕਿਹੋ ਜਿਹਾ? ਭਾਬੀ ਦਾ? ਭਾਬੀ ਨੇ ਕੁਛ ਕਿਹਾ? ਭਾਬੀ ਨੇ ਕੁਛ ਕਿਹਾ ਨਹੀਂ, ਮੈਂ ਤੁਹਾਨੂੰ ਬਸ ਇੱਦਾਂ ਹੀ ਪੁੱਛ ਰਹੀ ਹਾਂ ਕਿ ਕਿੱਦਾਂ ਜਿਹਾ ਸੁਭਾਅ ਹੈ ਸਰ। ਭਾਬੀ ਦਾ ਸੁਭਾਅ ਠੀਕ ਆ, ਤੂੰ ਦੱਸ ਵੀ ਤੈਨੂੰ ਤਾਂ ਨਹੀਂ ਕਿਸੇ ਨੇ ਕੁਛ ਕਿਹਾ? ਮੰਮੀ ਨੇ, ਭਾਬੀ ਨੇ, ਵੀਰੇ ਨੇ? ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾ, ਬਸ ਮੈਂ ਤੁਹਾਨੂੰ ਪੁੱਛ ਰਹੀ ਹਾਂ, ਤੁਸੀਂ ਦੱਸੋਗੇ? ਹੁਣ ਤੈਨੂੰ ਮੈਂ ਕੀ ਦੱਸਾਂ, ਤੂੰ ਸ਼ਿਮਲੇ ਗਈ ਹੈ ਕਦੇ? ਨਹੀਂ, ਮੈਂ ਤੁਹਾਨੂੰ ਕੀ ਪੁੱਛ ਰਹੀ ਹਾਂ ਅਤੇ ਤੁਸੀਂ ਕੀ ਮੈਨੂੰ ਜਵਾਬ ਦੇ ਰਹੇ ਹੋ? ਉਹੀ ਤਾਂ ਤੈਨੂੰ ਕਹਿ ਰਿਹਾ ਵੀ ਕਦੇ ਤੂੰ ਸ਼ਿਮਲੇ ਗਈ ਹੈ ਘੁੰਮਣ ਫਿਰਨ। ਚਲੋ ਠੀਕ ਹੈ, ਮੈਂ ਨਹੀਂ ਗਈ ਫਿਰ। ਉਹੀ ਤਾਂ ਮੈਂ ਕਹਿ ਰਿਹਾ, ਜਦ ਤੂੰ ਸ਼ਿਮਲੇ ਗਈ ਹੋਈ ਨਹੀਂ ਤਾਂ ਤੈਨੂੰ ਸ਼ਿਮਲੇ ਬਾਰੇ ਕੀ ਪਤਾ, ਕਿਹੋ ਜਿਹਾ ਮੌਸਮ ਆ ਉੱਥੇ, ਠੰਡਾ ਵਾ ਕਿ ਗਰਮ ਆ? ਮੈਂ ਤੁਹਾਨੂੰ ਭਾਬੀ ਦੀਆਂ ਗੱਲਾਂ ਪੁੱਛ ਰਹੀ ਹਾਂ ਤਾਂ ਤੁਸੀਂ ਸ਼ਿਮਲੇ ਦੇ ਮੌਸਮ ਬਾਰੇ ਗੱਲਾਂ ਕਰੀ ਜਾ ਰਹੇ ਹੋ। ਤੂੰ ਸਮਝ ਹੀ ਨਹੀਂ ਹੈਗੀ, ਤੂੰ ਕਦੇ ਭਾਬੀ ਨਾਲ ਵਿਚਰੀ ਹੈ, ਕਦੇ ਭਾਬੀ ਕੋਲ ਬੈਠੀ ਹੈ, ਹੈਂ? ਫਿਰ ਤੈਨੂੰ ਭਾਬੀ ਦੇ ਸੁਭਾਅ ਦਾ ਕਿਵੇਂ ਪਤਾ ਲੱਗੂਗਾ? ਤੂੰ ਮੈਨੂੰ ਪੁੱਛ ਰਹੀ ਹੈ ਵੀ ਭਾਬੀ ਦਾ ਸੁਭਾਅ ਕਿੱਦਾਂ, ਜਦ ਉਹਦੇ ਕੋਲ ਤੂੰ ਬੈਠੇਗੀ, ਉਹਦੇ ਨਾਲ ਕੰਮ ਕਰਾਏਗੀ, ਹੱਥ ਵਟਾਏਗੀ, ਤੈਨੂੰ ਆਪੇ ਪਤਾ ਲੱਗ ਜੂ ਵੀ ਭਾਬੀ ਦਾ ਸੁਭਾਅ ਕਿੱਦਾਂ ਦਾ। ਸਹੀ ਗੱਲ ਕਹਿ ਰਹੇ ਹੋ ਤੁਸੀਂ, ਮੈਨੂੰ ਲੱਗਦਾ ਮੈਨੂੰ ਭਾਬੀ ਨਾਲ ਗੱਲ ਕਰਨੀ ਪੈਣੀ। ਮੈਂ ਉਹੀ ਕਹਿੰਦਾ ਵਾਂ, ਭਾਬੀ ਕੋਲ ਬੈਠ, ਭਾਬੀ ਨੂੰ ਸਮਾਂ ਦੇ, ਜੇ ਤੂੰ ਆਟਾ ਗੁੰਨਦੀ ਆ ਤਾਂ ਉਹਨੂੰ ਰੋਟੀਆਂ ਨੂੰ ਕਹਿ, ਤਾਂ ਹੀ ਤੈਨੂੰ ਪਤਾ ਲੱਗੂ, ਜੇ ਉਹ ਜਵਾਬ ਦਊਗੀ ਫਿਰ ਤੈਨੂੰ ਸੁਭਾਅ ਦਾ ਪਤਾ ਲੱਗ ਜੂਗਾ। ਸਹੀ ਗੱਲ ਹੈ, ਸਹੀ ਹੈ ਨਾ? ਇਹ ਤਾਂ ਗੱਲ ਤੇਰੀ ਸਹੀ ਆ, ਪਰ ਮੈਨੂੰ ਐਂ ਦੱਸ ਵੀ ਤੂੰ ਮੈਨੂੰ ਇਹੋ ਜਿਹੇ ਸਵਾਲ ਕਿਉਂ ਪੁੱਛਦੀ ਹੈ? ਮੈਨੂੰ ਨਾ ਮੰਮੀ ਨਾਲ ਅੱਜ ਗੱਲ ਹੋਈ ਸੀ, ਉਹਨਾਂ ਨੇ ਨਾ ਭਾਬੀ ਦੇ ਮੂਹਰੇ ਹੀ ਕਹਿ ਦਿਆ ਕਿ ਉਹ ਸੁਭਾਅ ਦੇ ਚੰਗੇ ਨਹੀਂ, ਉਹ ਕੰਮ ਨਹੀਂ ਕਰਦੇ, ਉਹਨਾਂ ਦੀ ਬੜੀ ਮਾੜੀ ਜਿਹੀ ਕੀਤੀ। ਉਹ ਅੱਜ ਕੱਲ੍ਹ ਘਰ ਦੇ ਵਿੱਚ ਸਭ ਕੁਛ ਚੱਲਦਾ, ਇੰਨੀ ਤਾਂ ਨੋਕ ਝੋਕ ਚੱਲਦੀ ਰਹਿੰਦੀ ਸੱਸ ਨੋਹਾਂ ਦੇ ਵਿੱਚ, ਤੂੰ ਇਹਨਾਂ ਗੱਲਾਂ ਨੂੰ ਇਗਨੋਰ ਕਰ। ਜੇ ਤੈਨੂੰ ਕੋਈ ਭੜਕਾਉਂਦਾ ਜਾਂ ਕਿਸੇ ਖਿਲਾਫ਼ ਕੋਈ ਬੋਲਦਾ ਤਾਂ ਉਹਨੂੰ ਅਣਸੁਣੀ ਕਰ ਦੇ, ਤੂੰ ਪੜ੍ਹੀ ਲਿਖੀ ਕੁੜੀ ਆ, ਸਮਝ ਗਈ ਗੱਲ? ਉਹ ਕਹਿੰਦੇ ਨਹੀਂ ਹੁੰਦੇ ਵੀ ਸੁਣੋ ਸਭ ਦੀ ਅਤੇ ਕਰੋ ਮਨ ਦੀ, ਠੀਕ ਆ ਨਾ? ਉਹ ਹੁਣ ਤਾਂ ਖੁਸ਼ ਹੋ ਜਾ, ਮੇਰੀ ਸੁਣ ਲੈ ਗੱਲ, ਹੁਣ ਮੈਨੂੰ ਲਾਂਭਾ ਨਹੀਂ ਆਉਣਾ ਚਾਹੀਦਾ, ਨਾ ਕਿਸੇ ਦੀ ਗੱਲਾਂ ਚਾਹੀਦਾ, ਸਮਝ ਗਈ? ਆ ਪਤਾ ਨਹੀਂ ਬਹੂ ਕੀ ਕਰੀ ਜਾਂਦੀ, ਇੱਕ ਤਾਂ ਇਹ ਜਮਾਂ ਨਹੀਂ ਸੁਣਦੀ ਹੈਗੀ, ਨਹੀਂ ਭਾਈ ਕਰਮਜੀਤ ਗਰਿੰਦਰ ਹੌਰਨ ਵਜਾਈ ਜਾਂਦਾ ਖੜਾ ਭਾਈ ਬਾਹਰ, ਉਹਦਾ ਟਿਫਨ ਟੁਫਨ ਫੜਾ ਦੇ ਤੂੰ ਜਾ ਕੇ ਦੇਖ ਕੇ। ਮੰਮੀ ਅੱਜ ਤਾਂ ਉਹਨਾਂ ਨੇ ਰੋਟੀ ਲੈ ਕੇ ਨਹੀਂ ਜਾਣੀ। ਕਿਉਂ, ਆ ਭੁੱਖਾ ਰਹੂਗਾ ਫਿਰ? ਮੰਮੀ ਭੁੱਖਾ ਕਾਹਨੂੰ ਰਹਿੰਦੇ ਹੈ, ਉੱਥੇ ਪਾਰਟੀ ਹੈਗੀ। ਅੱਛਾ ਅੱਛਾ, ਚੱਲ ਚੰਗਾ, ਉਹ ਤਾਂ ਬਹੁਤ ਹੌਰਨ ਵਜਾਉਣ ਜਾ ਗੱਲ ਸੁਣ ਕੇ ਆ, ਬਾਹਰ ਵੀ ਧਿਆਨ ਰੱਖ ਲਿਆ ਕਰ ਮਾੜਾ ਮੋਟਾ, ਇੱਥੇ ਮਗਨ ਹੋਈ ਪਈਆਂ ਕੰਮਾਂ 'ਚ। ਮੰਮੀ ਟਿਫਨ ਉਹਨਾਂ ਨੇ ਅੱਜ ਲਿਜਾਣਾ ਨਹੀਂ ਹੈਗਾ, ਮੈਂ ਤਾਂ ਹੁਣ ਵਾਰ ਵਾਰ ਤਾਂ ਕਹੀ ਜਾਂਦੀ ਹੈਗੀ, ਕੋਈ ਹੋਰ ਗੱਲ ਕਹਿੰਦੇ ਹੋਣੇ। ਜਦ ਗੱਲ ਸੁਣ ਭਾਈ, ਇਹ ਤਾਂ ਬਸ ਇੱਕ ਬਹੁ ਨਾ ਇੱਕੋ ਕੰਮ ਨੂੰ ਲੱਗੀ ਰਹੂਗੀ, ਮਗਨ ਹੋ ਜੂਗੀ, ਇਹ ਨਹੀਂ ਹੈਗਾ ਵੀ ਕਿਸੇ ਹੋਰ ਕੰਮ ਨੂੰ ਵੀ ਮੈਂ ਦੇਖ ਲਵਾਂ, ਪਤਾ ਨਹੀਂ ਕਿਹੋ ਜਿਹੀ ਆਈ ਆ, ਦਿਮਾਗ ਖਾ ਲੈਂਦੀ ਆ। ਮੈਨੂੰ ਲੱਗਦਾ ਮੰਮੀ ਝੂਠ ਬੋਲ ਰਹੇ ਸੀਗੇ ਗੱਲ, ਦੀਦੀ ਦਾ ਕਿੰਨਾ ਕੰਮ ਕਰਦੇ ਨੇ, ਇੱਕ ਵਾਰੀ ਵੀ ਨਹੀਂ ਕਿਹਾ ਉਹਨਾਂ ਨੇ ਕਿ ਮੈਂ ਕੋਈ ਕੰਮ ਨਹੀਂ ਕਰਨਾ, ਪਰ ਮੰਮੀ ਫਿਰ ਵੀ ਉਹਨਾਂ ਨੂੰ ਇੰਝ ਪੈਂਦੇ ਨੇ ਜਿਨ੍ਹਾਂ ਜਿੱਦਾਂ ਪਤਾ ਨਹੀਂ ਉਹਨਾਂ ਨੇ ਕਿਹੜਾ ਵੱਡਾ ਗੁਨਾਹ ਕਰ ਦਿੱਤਾ। ਉਹ ਪਿਆਰ ਨਾਲ ਵੀ ਤਾਂ ਬੋਲ ਸਕਦੇ ਸੀ ਕਿ ਬਾਹਰ ਵੀਰ ਜੀ ਹੌਰਨ ਵਜਾ ਰਹੇ ਨੇ ਤਾਂ ਉਹਨਾਂ ਨਾਲ ਗੱਲ ਕਰ ਲੈ, ਪਰ ਨਹੀਂ, ਮੰਮੀ ਤਾਂ ਉਹਨੂੰ ਇੰਝ ਖਾਣ ਨੂੰ ਪਏ। ਹਾਏ ਰੱਬਾ, ਜੇ ਕੱਲ੍ਹ ਨੂੰ ਮੇਰੇ ਨਾਲ ਇੰਝ ਹੋਇਆ ਫਿਰ, ਜੇ ਮੰਮੀ ਮੈਨੂੰ ਵੀ ਇੱਦਾਂ ਬਿਨਾਂ ਗਲਤੀ ਤੋਂ ਮੇਰੇ ਪਿੱਛੇ ਪੈ ਕੇ ਫਿਰ, ਮੇਰੇ ਤੋਂ ਤਾਂ ਨਹੀਂ ਸੁਣ ਹੋਣਾ ਇਹ ਸਭ, ਮੈਨੂੰ ਤਾਂ ਕੁਛ ਸੋਚਣਾ ਪੈਣਾ। ਹੁਣ ਮੈਨੂੰ ਸਮਝ ਆ ਰਿਹਾ, ਉਹ ਮੈਨੂੰ ਸਹੀ ਸਮਝਾ ਰਹੇ ਸੀ ਉਸਦੀ ਗੱਲ ਕਿ ਸ਼ਿਮਲਾ ਵਾਲੀ ਗੱਲ, ਹੁਣ ਮੇਰੇ ਪੱਲੇ ਪਈ, ਮੈਨੂੰ ਹੁਣ ਪੱਲੇ ਪੈ ਰਿਹਾ ਕਿ ਉਹ ਮੈਨੂੰ ਕੀ ਸਮਝਾਉਣਾ ਚਾਹ ਰਹੇ ਸੀ। ਉਸ ਦਿਨ ਸ਼ਿਮਲਾ ਵਾਲੀ ਗੱਲ ਵੀ ਉਹ ਇਸੇ ਕਰਕੇ ਕਹਿ ਰਹੇ ਸੀ, ਮਤਲਬ ਮੈਨੂੰ ਆਪਣੇ ਦਿਮਾਗ ਨਾਲ ਚੱਲਣਾ ਪੈਣਾ ਇਸ ਘਰ 'ਚ, ਇੱਦਾਂ ਮੇਰਾ ਗੁਜ਼ਾਰਾ ਨਹੀਂ ਹੋਣਾ, ਕਿਉਂਕਿ ਮੰਮੀ ਮੈਨੂੰ ਲੱਗਦਾ ਕਾਫੀ ਗੁੱਸੇ ਵਾਲੇ ਨੇ,
ते दीदी काफ़ी नरम सुभा दे ते मैनू बिना गलती तो मेरे तो नहीं सुनिया जाना इदा। पर मैं की करा, थोड़े दिन तो होए ने मैनू इस घर च आए हुए, थोड़े दिन होर कट दियाँ तो मैं सारे का पता लगेगा कि किहो जिहा कौन है। मैनू इदा ही पता लगना कि वीर जी का सुभा किदा है, नाले दीदी नू ओ भी खाण नू पैंदे ने जिद्दा मम्मी ने पैंदे ने। मैं देखदी हां कदों दे हॉर्न मारे, दसो हुण गल की है। ओ मैं तां तैनू तां हॉर्न मारदा सी, मैं कहा रात दी रोटी ना मेरी बनाई, ठीक है खाना पीना मेरा सारा उधर ही है, नाले मैं लेट हो जाऊंगा, ठीक है। अच्छा चल ठीक है, ओ तो तुसीं मैनू दस्सी दित्ता सी, ऐ करो हुण तुसीं जाओ, मम्मी तां पहली भखी पई हैगी, बाद च फिर मम्मी ने कह देना भी पता नहीं बाहर की करी जांदे ने। ओ तू मम्मी का फिक्र ना करे कर, उदी आकाश बनी चलदी रहंदी हैगी, हुण 9 वाली चलनी है, फिर 11 वाली चलनी है, फिर 2 वाली चलनी है, ओ तो चलदी रहनी है। चल ठीक है, ऐ करो तुसी, हां मनु रात दे 11 भी बस सकदे हैं, ठीक है रोटी खा के पै जाओ, ठीक है चंगा बाय, जाओ जाओ तुसी हुण, लेट ना होवो। दोहे जाने का किन्ने खुश ने, मैनू लगता है मम्मी जी इन्हों देख के खुश ने। मैनू एक गल तो पता लग गई कि दीदी का सुभाव बहुत चंगा है, दोहे किन्ने खुश ने। पर कल जेकर साडे नाल ये होया फिर मैनू तो अपने दिमाग नाल ही चलना पैना। दी मैं कोई हेल्प करावा? ना ना मैं करता रही हूँ की काम, तू आराम कर ला हजे थोड़ा टाइम, बाद चा फिर काम ही करने होंगे ने। दी गल कह? हाँ दस। तुहाडा सुभाव बहुत चंगा है। अच्छा तैनू वधिया लग्या? चल बहुत चंगा, ऐ कर तू आराम कर ला हजे, पता की हैगा बाद च तो कमां कारा च ही लंघदा है टाइम, तेनू भी पता हैगा हजे तो मैं हैगी है करन वाली। दी मैनू एक होर गल कह तुहानू? हाँ दस। तुसी सारा काम कर दो तो किसी नूं भी नहीं जताते, तो मम्मी नूं भी तुसी कुछ नहीं कहिंदे। लै कम नूं की हैगा, कम तो बंदे दा कर्म हुंदा हैगा, नाले ऐ कर तू आराम कर ला। चलो कम नहीं करदी, तुहाडे नाल खड़ तां सकदी हां। चल खड़ने दा तो कोई अर्ज नहीं हैगा, खड़ी रह, गप्पां चप्पां मार मेरे नाल, होर की हैगा। हाँ एक गल होर दस, तेरा जीजू लग गया इत्थे? जे तुहाडे वर्गी भैण होवे तां दिल तां लग ही जाणा। जोत तू इत्थे खड़ी की कम करदी आ पुत्त, तू ना हजे आया कर रसोई च, तेनू तो हजे चौंके चढ़ावांगे, फिर करना तू कम, जा मेरा पुत बैठ जाके तू आराम कर। करमजीत तुसी मूँह नाल मूँह जोड़ी की गल्ला करदी हो दोई जणियां? कुछ नहीं मम्मी, वह तो कह रही थी कहती ले चाह मैं बना दिनी, मैं मना करते, मैं क्या हजे ना बना तू चाह। लै वो तो हजे नवी नवेली है भाई, वह नहीं कम करती हैगी, अपना आप करया कर सारा, कितने उन्होंने लालमे होर कम करना। मम्मी मैं कहड़ा गया भी वह कम करे, मैं तो कहा नहीं उन्होंने भी तू कम कर, मैं तो सौ कद उन्होंने कहा भी तू जाके आराम कर, थोड़े दिनों की गल है। तू एकण भज भज कह तो पैनी है मैनू, आराम नाल भी बोल सकती है, मैं तेन की कहा, मैं तेन ऐ कह रही हूँ भाई, वो नवी नवेली बहू है हजे, वो तो कोई कम नहीं करा, तू कुद कुद के आ रही है मेरे उपर न। मम्मी मैं भज के पई हाँ, आवाज तो थोड़ी चार घर च सुन रही है। और मैं तेरी आदत जानती हैं, अच्छा भी तू कही जी है, नाले तेरी चुगली करने की भी आदत है, होर ना उन्होंने भड़का नहीं किया मेरे विरुद्ध। आ बन्ने मम्मी थोड़े मूहरे हाथ, आपकी छोटी नूं सांभ के रखो, मैं कम कर दो। मेरी गल सुनना कन्न खोल के, साडी बहू दा कॉल लगनी तेन लोड़ नहीं हैगी। अच्छा हाँ, मैं तो गुआंढियां दी हैगी, मैं थोड़ी कानू हैगी, जही जी आप है कि तुही जी उहनू कर दे। मैं जा जा मम्मी तू आपदा कम कर, सुन के रही मेरी गल की तो भुल जी, मैं सुनी हुई हो मम्मी। लै मूँह नाल मूँह जोड़ी, पता नहीं की गल्ला करी जांदियां ने दोई जणियां। देख ला अजे छोटी नूं आई नूं 4 दिन होए ने, छोटी नूं दी होके भी बहि गई, कोई ना थोड़े दिन तेरे रंग ढंग देखूगी, बाद च चित्रे खाने जाना। चक्का चाहता तो मैं नबेड़ता, कपड़े तार के लियावा, फिर बुड़ बुड़ करूगी, ये तो बोलन लगी भी नहीं देखती, छोटी मोरी बोली जाती है। भाभी नूं की हो गया, इकली बुड़ बुड़ करी जाती है, कित वीरे ने तो नहीं कुछ कहता? पर वीरा तो सुविधा काम से गया, अंदरों निकली मम्मी ने कुछ कहा होना, मम्मी बिना हटती नहीं हैगी, सारा दिन काम हटती नहीं हैगी। मम्मी हाँ पुत, भाभी बुड़बुड़ करी जाती है कली, तू कुछ कह दिता? लै देख मैं की कहना उन्होंने, थोड़ी यही शक रही सारा दिन भी मैं उन्होंने कुछ कहनी है कि मैं उन्होंने कुछ कहनी है, मैं कुछ नहीं कहा है, तेन पता तो हैगा, और सुभा का सुभा तो देख लो कहा जाए, जिद्दी तेरी ब्याह होया
बहू आई है छोटी, इनू तो देख ला जलेवा होया पे इन्नी ही मचदी ओदे पर देख देख के ऐ भी मेरी तो चौधर हूँ खत्म हो जूगी ए मन च पुत आ बस गया ऐ नहीं कोई मचद हों देख देख के ऐ थोड़ी होंगी होंगे गल तेन सुबह पता दरानिया जठानिया ने फिर दराने जठानिया इकने होंगे मचेवा ओनू तो आया भी पता नहीं मेरी और चले ये छोटी कानू हो मन च अंदरों गई है तू कुछ कहा होना मम्मी तुम कोई मेहना मारिया होना वो तो बुड़बुड़ करती गई है बेला दस मैं उन्होंने की मेहना मारना मैं कुछ नहीं कहा है वो तो एवं फिर गल पी इनी गल तो कहा के राजी नहीं भज भज मैनू पी है कल दी सुन लै तू मैं उन्होंने काम कह दिया मैं कहा भाई करमजीत टाइम नाल काम नबेड़ लै मैनू दू दू करके चढ़ गई उपर न कहती तुस तो मैनू तो कही जाने छोटी नु नहीं कहते दस वो कल नवी आई का सरीका कर दी है ओ मम्मी ता की हो गया जे उन्हें कहता बड़ी है हो अच्छा चुप करके बैठा रह बड़ी है नाले होर लग्या बड़ा हमैती भाभी का कम कर अपना जाके ओ मान नहीं हैगी गल कर नहीं दी मैनू बोलन दी नहीं वह जरे सिर न पी है मैं हूं दस तुम्हें की कहता मैं तो यही पूछा भाभी थोड़ी लड़ाई हुई है की गलबात होगी ओदे नाल तां चार साल दी लड़ाई करी जाओ कम यह जे करती है तेन पता वा मूँह तो कुछ होर है पिछों कुछ होर है वह थोड़े सामने बन जाए भी साउ शरीफ यही जी है नहीं वह चलित्र बथेरे ने उहदे च मैंने पता कि तंग करती है थोनू की तंग तुसीं दस्सिया वीरे नाल गल हुई है मैनू दस्सिया भी तंग करती है कोई मेरी सुने भी मैनू सुनता तो है नहीं कोई मेरी गल मैं तो कोई सुनया नहीं अज तक भी हुण थोड़ी तू तू मैं हुई है कोई लड़ाई की आवाज तो थोड़ी आई नहीं मैं भी तो घर च ही रहना और चंगा तू ज्यादा हमायती ना बन ना तीवें गलों च तेन बोलने की कोई जरूरत नहीं तू कोई काम कुम लभ लिया अजे वेला ही फिर हूँ ब्याह हो गया तेरा कोई नहीं मैं लभ लूंगा काम ये तो है नहीं भी चाह पानी दे दवा उठ के मेरे न लड़न बह जा लड़न बह जा तेरे कम तो लग जा मैं तेन दसा हूँ खर्च बद गया कोई नहीं लग जूंगा बड़ा हमैती आया भाभी का भाभी कहता भाभी कहता गल नहीं बात नहीं जेड़ा भी आता जना खाना मिर्ती चढ़ जाता कद को गल पुछ लो तो खाण पेंदे ने भी घर कोई गल हुई है तो दसता दो मैं तो यह समझ नहीं आ रही ये साढ़े घर च हो की रहा जगरूप नहीं हूँ मूँह पानी धरदा मैं पक्का पता है ये सब करमजीत के कम ने यह भड़का सब न कोई ना मैं भी तेरी चलन नहीं दिंदी हैगी अच्छा तू कर ले जो कर दी है मम्मी करमी कित्थे गई लै करमी तो मेरे जेब च पाई भी है इत्थे ही होगी मम्मी तुसी बोलदे किवें हो प्यार नाल पुछया प्यार नाल कह दो भी पता नहीं हैगा आगे गल जेब च पाई हुई लै देख लै हुण तू भी लग जा बोलन पहले जगरूप इन्ना ना बोल के हटिया आ तेरी तीवी पता किवें बोलदी है मैनू ओ मम्मी क्या गल होगी गल तीवी दी पिछे कित्थे आ गई जे जगरूप ने कुछ गलत कहता उहनू समझा देंगे मेरा की कसूर है फिर मैं तो हूं आया काम तो थोनू तो दोहां नू नहीं पता भी साढ़े घर च की हो रहा तू भी तीवी तीवी दी गल्लां सुनी जाया कर वह भी अपनी तीवी दी गल्लां सुनदा भज भज के पैने तुसीं मैनू दो जने बहुआं ने तो पैना ही आपे ओ केड़ा भज के पिया अंदर आया प्यार नाल पुछया मम्मी करमजी कित्थे आ गनाह करदा पुछ के कोई ओ करमजीत दी गल सुन लै जारे सच्ची बणदे जिहड़ी तेरे कोल कल नवी बहू नू आई नू कम ला लिया मैं उन्होंने कहता मैं भाई ये तो नवी नवेली है तू इन ना कम ला हजे मैनू कुद कुद के पैंती है लड़न आँदी है कहनी मैं की कहा मैं की कहा मैनू ये गल का पता वो तो जलदी है उन्होंने देख के जरदी नहीं मम्मी जे करमजीत ने कम वास्ते कहता तुसी प्यार नाल कह सकते हो जे हुण तुसी भड़के पौंगे गहों भी भड़के पैगी वह करी कि ना है जी तुसी करी है पहले बोलती सी कुछ ठीक है तेरी गल अच्छी तू भी माँ ते ब्लेम ला रहे सारे माए भड़कदी थोनू तो भड़कना नहीं आता अपनी तीवी नू ना हटाई भी मां नू ऐ नहीं बोली दा हुंदा मैं जानदी आं थोनू थोड़ा सब दा मेल करिया वै ओ मम्मी कादा मेल कर लिया सवेरे जाना काम ते शाम नू आना रोटी पानी खा के पै जाना केड़ा मेल कर लिया बहुआं नू समझा भी सकदे हो भी भाई मां दी कहना मन्नो मां दी गल सुनो कोई ओ एना भज भज पैण मैनू ओ बथेरा समझाईदा मां नू कौन समझावे उहनू समझा दांगे तन्नू समझाण जांदे आ तू सिर चढ़ जांदी आ के ठीक है मां नू समझा लो मां बे अकल है तुसी तां सब अकल वाले हो अच्छा मां नू दे दो अकल कमाल हो गई ब्याह कादा होया घर च घर दे दा माहौल ही चेंज हो गया दस बस मेरी गल सुन ला तू ओनू कह दे साडी बहू दे कोल लगण दी जरूरत नहीं हैगी तेरी तीवी नू समझ गया परे रहे उत्थों कि तेही जी शिक्षा दे देवे ओनू अगे पता नहीं किड्डे के शिक्षा देतियां किहड़े इह जे पवाड़े पाते घर च मैनू तां कदी कुछ पता नहीं लग्गिया हैगा घंटा हो गया मैं वेला वह लड़दी हूँ तू लड़ना अच्छा वो मेरे से तू खड़ जा और जगरूप आया वह वो गल च बोलता मैं तो कली रह गई फिर ओ मम्मी सारी गलत हो गए तुसी थोड़े जे प्यार नाल बोलिया करो सारे सही हो जाएंगे क्या दस गल नहीं कोई बात नहीं हाय हाय रब्बा ये क्या होगा साडे घर च मेरी तो कोई सुनके ही नहीं राजी सियाने की तो कोई कदर ही नहीं इस घर च हैगी
ये बहू ने सारा कुछ अपने हाथ च करना चाहती है। यदि मनसा यही है भी मैं सारे टब्बर नूं अपने हाथ च रखा अपने हिसाब नाल चलाव। मैं समझ गई गल। बस लगता नहीं भी करमजीत कुछ बोली होनी जोत नूं। करमजीत का काम करती थकती नहीं हैगी ना, वो काम कहे किसी नूं। मैनूं लगता भी जगरूप ते मम्मी की गल हुई होनी कोई। जगरूप का गुस्सा करमजीत ते तारता होना। चल कोई नहीं, मैं गल करदा जोत नाल। जोत भाई गल सुन मेरी। हाँ जी वीर जी। तन्नू करमजीत ने कुछ कहा? नहीं वीर जी, दी नाल तो मेरी कोई भी नहीं गल हुई। देख गल सुन, तू घर च नवी है ठीक है, जे तन्नू करमजीत ने कुछ कहा तो उदा मैं एहसास करदा भी तन्नू गलत कहा गया, भी अगे तो कहूंगी नहीं ठीक है। नहीं वीर जी, मेरी दीदी नाल कोई गल ही नहीं हुई। तन्नू ने कोई काम बारे कहा होना? मैं तो उन्होंने नाल खड़ी सी, मैं खुद कहा सी उन्होंने कि मैं कोई काम कर दिनी हां, पर उन्होंने मैनू मना करता कि तू जाके आराम कर। देख डरी ना जकी ना, जिहड़ी गल है मैनू दस दे ठीक है। वीर जी इदां दी कोई गल नहीं है जिदां दी तुसी सोच रहे हो। फिर मम्मी ने मैनू क्यों कहा? तां पक्की गल है तन्नू करमजीत ने कुछ नहीं कहा? नहीं वीर जी, उन्होंने तो मैंने कुछ भी नहीं किया। या कोई ऐदा दी गल होनी भी तैनू लग्या होना भी करमजीत मेरे नाल सही नहीं बोलदी है, मेरे तो गुस्सा आ गई। उन्होंने तो मेरे नाल बहुत चंगी तरह नाल गल कीती है वीर जी। कोई तुसी मम्मी नू कुछ किया होना, कोई ऐदा दी गल करी होनी करमजीत दे बारे कुछ? मम्मी जी नाल मेरी कोई गल ही नहीं हुई। अच्छा, मतलब कोई ऐदा दी गल नहीं हुई भी जिदे करके थोड़े दोवां च कोई मिसअंडरस्टैंडिंग हुई हुई है? नहीं, असीं तां बहुत चंगे आ वीर जी, साडी कोई गल नहीं हुई। सर कोई नहीं, जा तू ठीक है। चंगा वीर जी। फिर मम्मी ने एडी वड्डी गल बनाई कदे कही? मम्मी ने तो ये तरीके नाल कहता भी सच्ची करमजीत ने जोत नूं कुछ कहा, उन्हें गुस्सा करे, उन्हें मेरे को गल करी। नहीं जे मम्मी का इदा ही चलता रहा ना तो यह घर के बहुत कलेस हो जूगा, सारे के मन च गलत फहमी आ जूगी। नहीं तो औखा हो जू, कुछ करना पैना। पहला तो गल करदा करमजीत नाल। सारा दिन कम ही नहीं मुकते है। की कर दी है तू? कदा बैठा थले मैं आ गई तुसी? हाँ मैं तो कपड़े सुकने पा के आई हूँ, मशीन च पाए पे थे। तू ऐ कर, मेरी गल सुन। इतरा के की हो गया? उरिया गल तो दसो। तू मैं दस, तेरी दे जोत दी गल हुई कोई अज? ना साढ़े तो कोई गल नहीं हुई। घर दे विच कोई माहौल, कोई गुस्सा, कोई गिल्ला, कोई लड़ाई किदां दा अज? ना बाबा गुरु कुछ भी नहीं होया हैगा, तुहानू की टेंशन हो गई? टेंशन नहीं हुई, वह मैं जब घर आया काम तो मैं भी पूछ बैठे मम्मी ने भी करमजीत कितने है, वो चारे पैर चाके पै गई मैनू, ऐ करता वो करता, करमजीत ऐ करती वो करती। मम्मी मैनू कहती भी करमजीत जोत नू भड़काउंदी है, उन्हू काम बारे कहती है। मेरी गल सुनो जी, जोत मेरे लिए रसोई च आई थी, कहती लै दीदी मैं काम करवा दिनी हाँ। मैं कहा भाई अजे तू काम ना लग, मैं हैगी हैगी काम करने वाली, साढ़े तो कोई गल नहीं हुई, आह गल हुई नहीं है। मम्मी ने तो एक दे चार ला ला के दस दिया, देख लो दस एदा की करिए। मैं तो पता क्या गुस्से दे विच जोत नु पुछया गया, लो उनू कानू बेचारी नु पुछना दी। मैं तो प्यार नाल गल करी, मैं कहा भाई जे तेनू करम जी ने कुछ कहा मैं माफी मांगदा, मैनू ओह चीज दा एहसास हैगा। कहिंदी वीरे मैं तो कुछ कहे दीदी दा सवाल करना कोई गल ही नहीं होई, जे कोई गल होई होवे तां गल करिए असीं। ओह तो बेचारी इन्ने प्यार नाल बोलदी, दीदी दीदी करदी दा मूंह नहीं थकदा। मेरी गल सुनो जी, मम्मी दा तां ना सुभाअ होर ही होर हुंदा जांदा है, मम्मी आउंदी है मासी तो लोट, तुसी मासी नू फोन करो माड़ा मोटा समझा के जाऊ, आए तो थोड़े दोए भाइयों च फर्क पा दू, नाले साडे च फर्क पऊगा, कल दी आई हैगी उहदे कन्न भरी जाऊगी। मैं हुण पहला भी दस्या दी भी इहदे कन्न भरदी है। गल सही है तेरी है ना, मासी नू फोन करो। मासी नू फोन करदा, जे आई कुछ चलदा रहा ना साडे दोए भाइयों च फर्क पै जाणा। होर उह तां पऊगा ही, फिर अज तुहानू कुछ कहिंदे कल जगरूप नू कुछ कहूगी, थोड़े लवे होर जगरूप लवे कुछ होर, कलू साडी दराणी जठाणी चाहिए होगा ओहदे लिए भी कुछ होर, मेरे लिए भी कुछ होर, पै गया फर्क। चल ऐ कर, तू अंदर नहीं फोन करदा, मैं तू मेरा फोन चक के लिया, मैं बाहर जाके मासी नूं फोन करदा। ठीक है फोन कर लो, इत्थे बाहर खड़ के तैनूं पता ही है फिर मम्मी दा, दस्सियो ना भी मैं फोन करिया। ना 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 तू फोन लेके जा। हां चल ठीक है मैं दिन्नी आ। यार हद हो गई मम्मी वाली भी,
ਮੈਂ ਚਾਹੁੰਦੀ ਕਿਆ ਕੀ ਆ ਲਓ ਫੋਨ ਤੁਸੀਂ ਬਾਹਰ ਜਾ ਕੇ ਗੱਲ ਕਰ ਲਓ ਫੋਨ ਤਾਂ ਮੈਂ ਕਰ ਲੈਣਾ ਆ ਖੰਗੀ ਕੌਣ ਜਾਂਦਾ ਅੰਦਰ ਤੁਹਾਨੂੰ ਪਤਾ ਤਾਂ ਹੈਗਾ ਵੀ ਮੰਮੀ ਦਾ ਮੂੰਹ ਨਹੀਂ ਖੜਦਾ ਹੈਗਾ ਸਾਰਾ ਦਿਨ ਤਾਂ ਖਾਈ ਜਾਂਦੀ ਹੈ ਮੂੰਹ ਖੜਾ ਹੁੰਦੀ ਹੈਗੀ ਕਿਤੇ ਖਾਊਂ ਖਾਊਂ ਕਰ ਰਹੀ ਹੈ ਹੁਣ ਸ਼ਾਮ ਨੂੰ ਦਵਾਈ ਦਵਾ ਲਿਆ ਉਹਨੂੰ ਉਹ ਦਵਾਈ ਤਾਂ ਦਵਾ ਲਿਆਉਂਗਾ ਮੂੰਹ ਤਾਂ ਰੋਕੇ ਚੱਲ ਹੁਣ ਕੀ ਕਹਾਂਗੇ ਆਪੀ ਮਾਸੀ ਦੇ ਮੂਹਰੇ ਕਹਾਂਗੇ ਆਪਾਂ ਆਪੀ ਮਾਸੀ ਸਮਝਾਊਗੀ ਕੀ ਮੱਥਾ ਮਾਰੇ ਦਾ ਫਾਇਦਾ ਇਹਦੇ ਨਾਲ ਫੋਨ ਕਰ ਲਓ ਚਲ ਠੀਕ ਹੈ ਤੁਰਿੰਦਰ ਦੱਸ ਫੋਨ ਕੀਤਾ ਸੀਗਾ ਇੰਨੀ ਔਖੀ ਮੈਂ ਬੱਸ ਚੜ੍ਹੀ ਪੁੱਛਣਾ ਕੁਛ ਹਾਲ ਤਾਂ ਇੰਨਾ ਖਰਾਬ ਆ ਭੈਣੇ ਮੇਰਾ ਤਾਂ ਬੁਖਾਰ ਚੜ੍ਹਿਆ ਗਲਾ ਮੇਰਾ ਨਹੀਂ ਠੀਕ ਇਹ ਕਹਿੰਦਾ ਮਾਸੀ ਆ ਕੇ ਜਾ ਹੁਣੇ ਮੈਂ ਤਾਂ ਜਦੇ ਭੱਜੀ ਮੈਂ ਪਤਾ ਮੇਰੀ ਭੈਣ ਠੀਕ ਹੋਵੇ ਅੱਛਾ ਮੈਨੂੰ ਨਹੀਂ ਤੀ ਪਤਾ ਭੈਣੇ ਗੁਰਿੰਦਰ ਨੇ ਤੈਨੂੰ ਮੇਰਾ ਸ਼ਿਕਾਇਤਾਂ ਲਾਉਣ ਵਾਸਤੇ ਫੋਨ ਕਰਿਆ ਆ ਗਈ ਮੈਨੂੰ ਸਮਝ ਮੰਮੀ ਕੋਈ ਸ਼ਿਕਾਇਤਾਂ ਵਾਸਤੇ ਫੋਨ ਨਹੀਂ ਕਰਿਆ ਮਾਸੀ ਤੁਹਾਨੂੰ ਤਾਂ ਫੋਨ ਕਰਿਆ ਦੇਖੋ ਸਾਡੇ ਘਰ ਦਾ ਮਾਹੌਲ ਹੋਇਆ ਵਾ ਖਰਾਬ ਸਾਨੂੰ ਨਹੀਂ ਪਤਾ ਸਾਡੇ 'ਚ ਕੌਣ ਸਹੀ ਹੈ ਕੌਣ ਗਲਤ ਹੈ ਅਸੀਂ ਫੋਨ ਤੁਹਾਨੂੰ ਤਾਂ ਲਾਇਆ ਤੁਸੀਂ ਸਾਡੀਆਂ ਗੱਲਾਂ ਸੁਣ ਕੇ ਹਿਸਾਬ ਲਾ ਲਿਓ ਜਿਹੜਾ ਤੁਹਾਨੂੰ ਗਲਤ ਲੱਗਿਆ ਤੁਸੀਂ ਉਹਨੂੰ ਕਹਿ ਦਿਓ ਜੋ ਤੁਸੀਂ ਕਹੋਗੇ ਸਾਨੂੰ ਸਿਰ ਮੱਥੇ ਹੈ ਨਾ ਇੰਨਾ ਕੀ ਹੋ ਗਿਆ 4 ਦਿਨ ਹੋਏ ਆ ਹਜੇ ਮੁੰਡੇ ਵਿਆਹ ਇਹਨੂੰ ਆਪਾਂ ਇੰਨੇ ਚਾਹ ਨਾਲ ਵਿਆਹ ਕੀਤਾ ਹੈ ਹੁਣ ਇਹਨੇ 4 ਦਿਨਾਂ 'ਚ ਭੈਣ ਕੀ ਹੋ ਗਿਆ ਤੂੰ ਭੈਣ ਮੇਰੀ ਗੱਲ ਸੁਣ ਨਾ ਤਾਂ ਬੜਾ ਮੁੰਡਾ ਆਪਣੀ ਬਹੂ ਦੀ ਗੱਲ ਸੁਣੂਗਾ ਮੇਰੀ ਨਹੀਂ ਸੁਣਦਾ ਇੱਕਣੇ ਛੋਟਾ ਲੱਗਿਆ ਕਰਨ ਮੇਰੇ ਤਾਂ ਦੋਏ ਭਾਈ ਮੂੰਹ ਪਾਣੀ ਨਹੀਂ ਧਰਦੇ ਬਹੂ ਤਾਂ ਬੜੀ ਤਾਂ ਪਹਿਲਾਂ ਮੈਨੂੰ ਦੇਖ ਕੇ ਨਹੀਂ ਤੀ ਰਾਜੀ ਉਹ ਤਾਂ ਦੇਖ ਲਾ ਜਿਵੇਂ ਇੱਕ ਗੱਲ ਬੋਲਦੀ ਤੀ ਮੈਨੂੰ 4 ਗੱਲਾਂ ਸੁਣਾਉਂਦੀ ਤੀ ਮੇਰਾ ਹੁਣ ਭੈਣ ਇਸ ਘਰ 'ਚ ਵਸੇਬਾ ਨਹੀਂ ਹੈਗਾ ਮੇਰੀ ਤਾਂ ਬਹੁਤ ਬੇਇੱਜ਼ਤੀ ਕਰਦੇ ਨੇ ਇਹ ਸਾਰੇ ਜਣੇ ਮਾਸੀ ਇਹ ਤਾਂ ਸ਼ਿਕਾਇਤਾਂ ਲਾਈ ਜਾਂਦੀ ਆ ਕੋਈ ਲੜਾਈ ਨਹੀਂ ਕੋਈ ਕੁਛ ਨਹੀਂ ਕੋਈ ਕੁਛ ਨਹੀਂ ਕਹਿੰਦਾ ਹੈਗਾ ਇਹਨੂੰ ਲੈ ਨਾ ਦੱਸੋ ਭਾਈ ਫਿਰ ਹੁਣ ਮੇਰੀ ਭੈਣ ਇੰਨੀ ਦੁਖੀ ਆ ਹੈ 4 ਦਿਨ ਹੋਏ ਨੇ ਮੁੰਡਾ ਵਿਆਹ ਇੰਨਾ ਸਾਰਾ ਕੁਛ ਇਹਨੇ ਕੀਤਾ ਹੁਣ ਤੱਕ ਮਾਸੀ ਸੁਣੋ ਮੇਰੀ ਤੁਸੀਂ ਬਾਹਲੇ ਸਿਆਣੇ ਹੋ ਕਿ ਤੋਹੇ ਸੁਣੋ ਮਾਸੀ ਸੁਣੋ ਸਹੀ ਗੱਲ ਦੇਖੋ ਘਰ ਦੇ ਵਿੱਚ ਪਹਿਲੀ ਗੱਲ ਤਾਂ ਅਸੀਂ ਮੰਮੀ ਨੂੰ ਕੋਈ ਕੰਮ ਨਹੀਂ ਕਹਿੰਦੇ ਨਾ ਇਹ ਕੰਮ ਕਰੇ ਠੀਕ ਹੈ ਨਾ ਇਹ ਹੈਗੀ ਹੈ ਨਵੀਂ ਆ ਗਈ ਕੰਮ ਤਾਂ ਉਹਨੇ ਕਰਨਾ ਵੀ ਨਹੀਂਗਾ ਹਾਂ ਕੰਮ ਅਸੀਂ ਕਰਾਉਂਦੇ ਵੀ ਨਹੀਂ ਮਾਸੀ ਜਮਾਂ ਕੰਮ ਨਹੀਂ ਕਰਾਉਂਦੇ ਸਾਰੀ ਉਮਰ ਕੰਮ ਹੀ ਕੀਤਾ ਹੈ ਹੁਣ ਕੰਮੇ ਕਰੀ ਜਾਓ ਸਿਰਫ ਸਿਰਫ ਸਾਡਾ ਇਹ ਹੈਗਾ ਵੀ ਘਰ ਦੇ ਵਿੱਚ ਕੋਈ ਵੀ ਗੱਲ ਹੁੰਦੀ ਬੰਦਾ ਥੋੜਾ ਆਰਾਮ ਨਾਲ ਤਾਂ ਗੱਲ ਕਰ ਲਵੇ ਇੱਕ ਤਾਂ ਹੁੰਦੀ ਹੈ ਗਲਤੀ ਫਿਰ ਤਾਂ ਬੰਦਾ ਬੋਲਦਾ ਗਵਾਤੀ ਤੁਹਾਡੇ ਉਹਨੇ ਦੱਸ ਦੇਖ ਲੈ ਭੈਣ ਤੁਹਾਡੀ ਮਾਂ ਹੈ ਪੁੱਤ ਉਹ ਮਾਸੀ ਜੀ ਤੁਸੀਂ ਨਹੀਂ ਸਮਝਦੇ ਹੋਰਾ ਪੜਾ ਪਾਲਿਆ ਉਹਨੇ ਤੁਹਾਨੂੰ ਮਾਸੀ ਤੁਸੀਂ ਸਮਝਦੇ ਨਹੀਂ ਅਸੀਂ ਬੁਲਾਇਆ ਹੀ ਇਸ ਕਰਕੇ ਆ ਜੇ ਤਾਂ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਮੰਮੀ ਨੂੰ ਪੁੱਛ ਲਈਏ ਤਾਂ ਮੈਨੂੰ ਖਾਣ ਨੂੰ ਆ ਜਾਂਦੇ ਨੇ ਜੇ ਵੀਰਾ ਕੋਈ ਗੱਲ ਪੁੱਛਦਾ ਤਾਂ ਉਹਨੂੰ ਖਾਣ ਨੂੰ ਪੈ ਜਾਂਦੇ ਨੇ ਭਾਬੀ ਨੂੰ ਟੁੱਟ ਪਈ ਜਾਂਦੇ ਨੇ ਗੱਲ ਕੁਛ ਦੱਸਦੇ ਨਹੀਂ ਵਿੱਚ ਕੀ ਆ ਨਾ ਬਹਿ ਕੇ ਗੱਲ ਕਰੋ ਤੁਸੀਂ ਗੱਲ ਦੱਸ ਭੈਣ ਪਹਿਲਾਂ ਤੇਰੀ ਸੁਣਨੀ ਆ ਤੂੰ ਦੱਸ ਕੀ ਗੱਲ ਭੈਣੇ ਮੇਰੇ ਤਾਂ ਦੋਏ ਭਾਈ ਨਾ ਤਾਂ ਮੂੰਹ ਪਾਣੀ ਧਰ ਨਾ ਕੋਈ ਗੱਲ ਸੁਣਨ ਜਿਵੇਂ ਕਰਮਜੀਤ ਕਹਿ ਦੂਗਾ ਛੋਟਾ ਵੀ ਓਕਣ ਉਹਦੀ ਮੇਹਰ 'ਚ ਮੇਰੇ ਨਾਲ ਲੜਨ ਆਉਂਦਾ ਕਈ ਵਾਰ ਮੈਂ ਗੁਰਿੰਦਰ ਨੂੰ ਕਹਿਤਾ ਵੀ ਭਾਈ ਤੂੰ ਬਹੂ ਨੂੰ ਸਮਝਾ ਲੈ ਉਹ ਬਹੁਤ ਮੈਨੂੰ ਗਲਤ ਮਲਤ ਬੋਲਦੇ ਮੇਰੇ ਮੂੰਹ ਪਾਣੀ ਨਹੀਂ ਧਰਦੀ ਸੁਣਦਾ ਹੀ ਨਹੀਂ ਹੈਗਾ ਮੇਰਾ ਤਾਂ ਕੋਈ ਮੇਰਾ ਤਾਂ ਭੈਣ ਇਸ ਘਰ 'ਚ ਹੁਣ ਕੋਈ ਵਸੇਬਾ ਨਹੀਂ ਰਿਹਾ ਮੈਂ ਤੈਨੂੰ ਦੱਸਤਾ ਸੀ ਮੈਂ ਤਾਂ ਬਹੁਤ ਦੁਖੀ ਹਾਂ ਮੈਂ ਤੁਹਾਨੂੰ ਦੱਸਦਾ ਸੱਸ ਨੂੰ ਦੀ ਲੜਾਈ ਹੈ ਮੈਂ ਨਹੀਂ ਕਦੀ ਵੀ ਆਇਆ ਜੇ ਇਹ ਬੋਲਦੀ ਹੈ ਤਾਂ ਮੈਂ ਇਹਨੂੰ ਕਹਿ ਦਿੰਦਾ ਮੰਮੀ ਦਾ ਸੁਭਾਅ ਇਹੋ ਜਿਹਾ ਜੇ ਮੰਮੀ ਕੁਛ ਕਹਿੰਦੀ ਮੈਂ ਕਰਮੀ ਦਾ ਸੁਭਾਅ ਗੱਲ ਪਤਾ ਕਿੱਥੋਂ ਵਧੀ ਹੈ ਪਰਸੋਂ ਦੀ ਗੱਲ ਹੈ ਕਿਤੇ ਦੋ ਜਣੇ ਇਕੱਠੀਆਂ ਖੜੀਆਂ ਹੋਣੀਆਂ ਠੀਕ ਹੈ ਮੈਂ ਘਰੇ ਆਇਆ ਮੈਂ ਪੁੱਛ ਲਿਆ ਵੀ ਮੰਮੀ ਕਰਮ ਜੀ ਕਿੱਥੇ ਹੈ ਮੈਨੂੰ ਭੱਜ ਕੇ ਪੈ ਗਈ ਚੱਲ ਮੈਂ ਜਰ ਲਿਆ ਵੀ ਕੋਈ ਮੰਮੀ ਦਾ ਸੁਭਾਅ ਗਾ ਮੈਨੂੰ ਕਹਿੰਦੀ ਤੇਰੀ ਘਰ ਵਾਲੀ ਨਵੀਂ ਬਹੂ ਨੂੰ ਭੜਕਾਉਂਦੀ ਹੈ ਮੇਰੇ ਖਿਲਾਫ ਗਲਤ ਗਲਤ ਲੋਤੀਆਂ ਲਾਉਂਦੀ ਉਹਨੂੰ ਕੰਮ ਨੂੰ ਕਹਿੰਦੀ ਉਹਦਾ ਰੋਹ ਮਾਰਦੀ ਹੈ ਚੱਲ ਮੈਨੂੰ ਲੱਗਿਆ ਵੀ ਚੱਲ ਕਰਮ ਜੀ ਵੱਡੀ ਹੈ ਭਾਈ ਕਿਤੇ ਗੁੱਸੇ 'ਚ ਕਹਿਤਾ ਹੋਣਾ ਕੋਈ 4 ਗੱਲਾਂ ਮੈਂ ਜੋਤ ਨੂੰ ਪੁੱਛ ਲਿਆ ਮੈਂ ਭਾਈ ਜੇ ਤੈਨੂੰ ਕਰਮ ਜੀ ਨਾਲ ਕੋਈ ਗਲਤ ਪਏ ਤਾਂ ਮੈਂ ਸੋਰੀ ਮੰਗਦਾ ਉਹ ਕਹਿੰਦੀ ਵੀਰ ਜੀ ਮੈਨੂੰ ਤਾਂ ਕੁਛ ਕਹੇ ਦੀ ਦੀਦੀ ਦੇ ਸੁਭਾਅ ਨਾਲ ਚੰਗਾ ਗਾ ਅਸੀਂ ਤਾਂ ਇੰਨੇ ਹੱਸ ਖੇਡ ਕੇ ਟਾਈਮ ਕੱਢਦੀਆਂ ਨੇ ਦੇਖ ਲਾ ਫਿਰ ਮੰਮੀ ਨੇ ਕਿਉਂ ਗੱਲ ਕਹੀ ਇੰਨੀ ਆਹ ਗਾਹ ਲੜਾਈ ਪਾਉਣ ਵਾਲਾ ਕੰਮ ਨਹੀਂ ਹੈਗਾ ਨਾ ਮੰਮੀ ਮੇਰੀ ਗੱਲ ਸੁਣੋ ਸਾਡੇ 'ਚ ਕੀ ਗੱਲ ਹੋਈ ਤੀ ਪਹਿਲਾਂ ਤੁਸੀਂ ਇਹ ਦੱਸ ਦਿਓ ਤੁਸੀਂ ਇੱਕ ਦੀ 4 ਲਾ ਕੇ ਤੁਸੀਂ ਗਾਹਾਂ ਦੱਸ ਰਹੇ ਹੋਗੇ ਗੱਲ ਕੀ ਹੋਈ ਤੀਗੀ ਵੀ ਉਹ ਕਹਿੰਦੀ ਮੈਂ ਕੰਮ ਕਰਦੀ ਮੈਂ ਹਟਾ ਤਾ ਵੀ ਭਾਈ ਕੰਮ ਨਾ ਕਰ ਤੁਸੀਂ ਕਹਿੰਦੇ ਹੋ ਮੈਂ ਕੰਮ ਲਾਉਣੀ ਆ ਹੱਦ ਗਰੀਬੀ ਆ ਜਿਹੜੀ ਦੇਖ ਲੈ ਹੁਣ ਕਰਮ ਜੀ ਤੂੰ ਤਾਂ ਮੇਰੇ ਸਾਹਮਣੇ ਬੋਲੀ ਜਾਂਦੀ ਦੇਖ ਲੈ ਕਿਵੇਂ ਬੋਲਦੀ ਆ ਬਾਅਦ ਚ ਕੀ ਕਰਦੀ ਹੋਏਂਗੀ ਮਾਮੀ ਮੈਂ ਵੀ ਸੱਚ ਬੋਲ ਰਹੀ ਆ ਨਾ ਇਹ ਗੱਲ ਗਲਤ ਆ ਪੁੱਤ ਤੂੰ ਸਿਆਣੀ ਸੀ ਮੇਰੀ ਗੱਲ ਸੁਣ ਮਾਸੀ ਜੀ ਉਹ ਹੁਣ 2-4 ਦਿਨ ਹਜੇ ਉਹ ਆਈ ਆ ਉਹਨੂੰ ਆਪਾਂ ਆਉਂਦੇ ਹੀ ਕੰਮ ਲਾ ਦਾਂਗੇ ਚੰਗੀ ਗੱਲ ਆ ਤੁਸੀਂ ਮੈਨੂੰ ਇਹ ਦੱਸੋ ਪਹਿਲਾਂ ਨਹੀਂ ਚੱਲ ਕੰਮ ਤਾਂ ਭੈਣ ਨੂੰ ਪਤਾ ਕਿਹਨੂੰ ਲਾਉਣਾ ਕਿਹਨੂੰ ਨਹੀਂ ਲਾਉਣਾ ਇਹਨੂੰ ਪਤਾ ਨਹੀਂ ਇਹ ਨਿਆਣੀ ਆ ਉਹ ਇਹ ਦੱਸ ਕਹਿੰਦੇ ਇਹਨੂੰ ਕਦੇ ਕਹਿੰਦੇ ਨੇ ਭਾਂਡੇ ਮਾਂਜ ਤੂੰ ਇਹਨੂੰ ਛੱਡ ਤੂੰ ਉਹਨੂੰ ਉਹ ਕਰੇ ਉਹ ਕਰੇ ਉਹ ਕਰੇ ਮੇਰੀ ਨਹੀਂ ਸੁਣਦੇ ਇਹ ਮੇਰੀ ਤਾਂ ਦੋਏ ਭਾਈ ਨਹੀਂ ਸੁਣਦੇ ਹੈਗੇ ਮੈਂ ਤੈਨੂੰ ਭੈਣੇ ਬਹੁਤ ਦੱਸਦੀ ਹਾਂ ਸੱਚੀ ਗੱਲ ਉਹਦੀ ਸਿਹਤ ਤੇ ਕੀ ਅਸਰ ਪਊਗਾ ਅਗਲੀ ਕਹੂਗੀ ਮੈਂ ਨਵੀਂ ਵਿਆਹੀ ਆਈ ਹਾਂ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਛੜੀ ਜਾਂਦਾ ਦੇਖ ਲੈ ਗੁਰਿੰਦਰ ਨੇ ਤੈਨੂੰ ਫੋਨ ਕਰਤਾ ਮੈਨੂੰ ਪੁੱਛਿਆ ਇਹਨੇ
मासी नू बुला ला तू सुन दी आ पर ए मेरी गल सुन ला एक कन खोल के पुत ए मेरी भैन दा हुण सारी उम्र इन्हें इत्थे धंध पिटिया थोड़े कीता के नहीं कीता सारी उम्र हुण तुसी बाले सियाणे हो गए हुण बहुआ मगर लग गए मेरी भैन दा ने तो ना कोई काम करू ये तो राजगुरु सारी उम्र इन्हें काम में कीता मासी राज करे असी दा काम नू कदी नहीं कहिंदे सारा दिन हिले ना बैठी रोटी मिलूगी पर थोड़ा जवान ते दा कंट्रोल रखे ना जवान नू की कहता है ने दस मैं की डांग मार दिया पर ना दे मासी जी मैंने तो सीधे मुंह नहीं बोल दे है ना सारा घर दा काम करदी हां मैं ला देख ला मैं तां भने जी इक गल कह देनी है मैनू पंज सुणाउंगी मूहरे दी मैं की सुनाऊंगी लेव साह लंदी है मम्मी मैं तो सुन रही कहनी है ब्याह बन्ने मम्मी थोड़े मुरे हाथ चुप करके रोटी खाई जाओ मैं कितने सुन गया भी कम कर इहदे च पाणे की गल सी मैनूं कहा भाई वह नवी नवेली है हजे बहू उहनूं कम नहीं लाउणा पता नहीं देख लै इहनें गुरिंदर नूं की सिखाया इहनें छोटे जगरूप नूं की सिखाया मेरे तां दोए भाई गल सुणन नूं तैयार ही नहीं हैगे भी तूं तां कहिंदा मैं इवें बोली जांदी आं तू मेरी गल सुन भैन जे नहीं सुनते ना चुप करके अपने भांडे अड्ड कड लै दो रोटियां पकाउणियां ने कम ही ना थल्ले लगणा है तेरे को कुछ है नहीं तू अपने हिस्से दी रख जमीन इन्हां खान तक्के आपे तेरी सेवा करन मासी असी तो थानू कोई गल करन वास्ते बुलाया तुसी साडे भांडे अलग करी जांदे ते भांडे फिर अलग करे ना जद दुखी आ हो माड़ा माड़े गल ते थोड़े मूहरे हाथ अड्डे हैं दुखी नो असी बहुआ मूहरे लगी फिरदे हो तुसी ओ कल दी आई है तू ओदे मूहरे लग्या फिरदा है बहुआ ते सुनदे ने भैणे मेरी नहीं सुनदे हैंगे ओ किदे कोल जावे फिर अपने हिस्से दी रखी भैण जमीन अड्ड जेड़ा तेरी सेवा करू ओनू दवांगे नहीं दिंदे नी इहनां दी दे दे बदल गई जिदन दी तेरी बहू आई है ना ओ ता बदल गई मुंडा ता पहला ही बदलिया सी ओदे मगर लग्या सी ठीक है अड होने तो बाद भी मम्मी कलेश नहीं करूगी है गारंटी सी दी कोई ना जब तेरे नाल रहना ही नहीं फिर तेरे नाल कलेश क्यों करूगी चलो ठीक है इन्नी की मम्मी बावली है ब्याह कलेश करदी फिरती है सारी उम्र नंगी आवे दराणे जठाणे च कट्टी है शरीके च सारे च कट्टी है ਜਾਂਦੀ ਰਹੀ ਆ ਉਹ ਸਾਰੇ ਕਿਤੇ ਨਵੀਆਂ ਗੱਲਾਂ ਸੁਣਨ ਨੂੰ ਤੁਹਾਡੇ ਅੰਗਲ ਵੀ ਕੱਲੇ ਸਹੁਰਿਆਂ 'ਚ ਜਾਂਦੀ ਹੈ ਦੱਸ ਮੰਮੀ ਤੂੰ ਤਾਂ ਚੁੱਪ ਹੋ ਜਾ ਹੁਣ ਮਾਸੀ ਬੁਲਾਈਏ ਗੱਲ ਕਰਦੀ ਤਾਂ ਹੈਗੀ ਆ ਮਾਂ ਤਾਂ ਤੁਸੀਂ ਚੁੱਪ ਕਰਾਈ ਜਾਂਦੇ ਹੋ ਬਥੇਰੇ ਦੋਏ ਭਾਈ ਮੈਂ ਤਾਂ ਚੁੱਪੇ ਆ ਮੈਂ ਤੁਹਾਨੂੰ ਕੀ ਕਹਿਣੀ ਆ ਮੈਂ ਤਾਂ ਆਪਣਾ ਦੁੱਖ ਸੁੱਖ ਆਪ ਕੱਟਦੀ ਆ ਤੇਰੀ ਮਾਂ ਹੈ ਪੁੱਤ ਤੇਰੇ ਕਰਕੇ ਬੈਠੀ ਸੀ ਉਹ ਵੀ ਤੇਰਾ ਵਿਆਹ ਹੋ ਜਵੇ ਹੁਣ ਤੇਰਾ ਵਿਆਹ ਹੋ ਗਿਆ ਹੁਣ ਤੁਸੀਂ ਦੋਨਾਂ ਜੀਆਂ ਨੇ ਸੇਵਾ ਕਰਨੀ ਆਪਣੀ ਬਹੂ ਨੂੰ ਪਹਿਲਾਂ ਹੀ ਸਮਝਾ ਲਾ ਉਹਨੂੰ ਟਾਈਟ ਰੱਖੀ ਬਸ ਠੀਕ ਹੈ ਭੈਣੇ ਮੈਨੂੰ ਤਾਂ ਮਨਜ਼ੂਰ ਆ ਮੈਂ ਤਾਂ ਛੋਟੀ ਜਿਹੀ ਉਹਨਾਂ ਨਾਲ ਰਹੂੰਗੀ ਮੈਂ ਨਹੀਂ ਇਹਨਾਂ ਨਾਲ ਰਹਿੰਦੀ ਮੈਂ ਕੱਲਾ ਮਾਂ ਨਹੀਂ ਮੰਨਦਾ ਸਾਰੀ ਮਾਂ ਮੰਨਦੇ ਨੇ ਤੂੰ ਛੱਡ ਉਹਨੂੰ ਉਹ ਆਪਣੇ ਬਹੂਆਂ ਦੀ ਬਹੂ ਦੀ ਆਪਣੇ ਨਿਆਣਿਆਂ ਦੀ ਕਰੂ ਤੇਰੀ ਨਹੀਂ ਕਰਦਾ ਉਹ ਤੂੰ ਛੱਡ ਪਰ ਉਹਨਾਂ ਨੂੰ ਤੂੰ ਆਪਣੀ ਮਾਂ ਨੂੰ ਦੇਖ ਨਹੀਂ ਚਲੋ ਕੋਈ ਨਾ ਤੁਸੀਂ ਚੁੱਪ ਰਹੋ ਜੀ ਖਾ ਲੈਣ ਦੋ ਨਵੀਂ ਬਹੂ ਦੀਆਂ ਪੱਕੀਆਂ ਦੇਖ ਲਓ ਜਿਹੇ ਜੇ ਮੇਰੇ ਖਾਲੀ ਹੋਈ ਜੋਦੀ ਖਾ ਲੂਗੀ ਕੀ ਮੱਥਾ ਮਾਰ ਬਸ ਠੀਕ ਹੈ ਫਿਰ ਦੇਖ ਲੈ ਅਸੀਂ ਉੱਪਰ ਰਹਾਂਗੇ ਤੁਸੀਂ ਥੱਲੇ ਬਸ ਠੀਕ ਹੈ ਠੀਕ ਹੈ ਹੋ ਜਾਂਦੀ ਹਾਂ ਤੁਸੀਂ ਕੀ ਕਰੀ ਜਾਂਦੇ ਯਾਰ ਜਗਰੂਪ ਜੇ ਘਰ 'ਚ ਲੜਾਈ ਮਿਟਦੀ ਹੈ ਨਾ ਮੇਰੀ ਗੱਲ ਸੁਣ ਕਲੇਸ਼ ਲੋਕੀ ਦੇਖਣਗੇ ਠੀਕ ਆ ਆਪਣੇ ਆਪਣੀ ਰੋਟੀ ਖਾਓ ਆਪਣੇ ਆਪਣੇ ਪਕਾਓ ਖਾਓ ਅਸੀਂ ਲੋਕੀ ਇਹ ਨਹੀਂ ਕਹਿਣਗੇ ਵੀ ਜਦ ਵਿਆਹ ਹੋ ਗਿਆ ਉਹਦੇ ਬਾਅਦ ਅਲੱਗ ਅਲੱਗ ਬਹੂ ਦੇ ਨਾਮ ਆਉ ਸਾਰਾ ਸਾਰੀ ਦੁਨੀਆ ਹੀ ਹੁੰਦੀ ਆ ਪੁੱਤ ਤੁਸੀਂ ਇਕੱਲਿਆਂ ਨੇ ਨਹੀਂ ਹੋਣਾ ਸਾਰੀ ਦੁਨੀਆ ਹੁੰਦੀ ਆ ਅੱਡ हां बस ठीक है भेने सारी उम्र थोड़ी बढ़िया गल करती है बढ़िया गल करती है बढ़िया गल है ठीक है जी दो पकावांगे अब दिया खावांगे मैं तो नहीं मैं सुन ली बीमार रहनी ओ सुन लो भाभी बैठो भी रे ना बस जेड़ा हो गया ठीक है बस मासी बहुत धन्यवाद तेरा मासी गा तुसी की करता ओ मैं ठीक कीता पुत देख मैं तो मेरी भैन नहीं देखी जांदी मैं हुन बार बार मैं भी तो अपने टब्बर नूं छड्ड के आवां कहंदे रहे वी तू भी हमदर्दी कर आस गवांड दे मिणे मन गए कि तू जनानी पिछे लग के भाई नाल लग हो गया नहीं सारेयां दे अड्ड हुंदे आए ने सारे अड्ड नहीं हुंदे ਤੇ ਸਾਰਿਆਂ ਨਾਲ ਹੁੜੀ ਆਪਾਂ ਕਰਨਾ ਮੈਂ ਆਪਾਂ ਤਾਂ ਇਕੱਠੇ ਰਹਿਣਾ ਸੀ ਇੱਥੇ ਤੁਹਾਡਾ ਕਲੇਸ਼ ਮੁੱਕ ਜੂ ਅੱਜ ਇਹ ਲੋਕ ਤਮਾਸ਼ਾ ਦੇਖਣਗੇ ਉਹ ਤੈਨੂੰ ਚੰਗਾ ਰੋਜ਼ ਤੁਸੀਂ ਕਲੇਸ਼ ਕਰਦੇ ਆ ਔਰ ਰੋਜ਼ ਕਿੱਡੀ ਲਤਰੋ ਲੱਗੀ ਹੋਈ ਆ ਉਹਦੀ ਬਹੂ ਦੀ ਭਾਈ ਭਰਜਾਈ ਦਾ ਜੋ ਲਾਡਲੇ ਹੋ ਗਏ ਦੇਖ ਲੈ ਮਾਂ ਦੀ ਨਹੀਂ ਇਹ ਗੱਲ ਸੁਣ ਕੇ ਰਾਜੀ ਹੈਂਗਾ ਭਰਜਾਈ ਭਰਜਾਈ ਹੁੰਦੀ ਆ ਬੜੀ ਮਾਂ ਮਾਂ ਹੁੰਦੀ ਆ ਮਾਸੀ ਮਾਂ ਨੂੰ ਦੋ ਰੋਟੀਆਂ ਨਹੀਂ ਖਾਣੀਆਂ ਆਉਂਦੀਆਂ ਉਹ ਖਾਊਗੀ ਕਿਉਂ ਨਹੀਂ ਖਾਣੀਆਂ ਆਉਂਦੀਆਂ ਸਾਰੀ ਉਮਰ ਖਾਧੀਆਂ ਨਹੀਂ ਉਹਨੇ ਹਾਂ
ਹੁਣ ਹੁਣ ਉਹਨੇ ਸੁੱਖ ਲੈਣਾ ਸੀ ਹੁਣ ਤੁਸੀਂ ਆਪਣਾ ਉਹ ਆਪਣਾ ਕਰ ਕਹਿ ਗਈ ਸੁਣਾ ਗਈ ਤੇ ਤੂੰ ਆਪਣਾ ਲੱਗਿਆ ਦੋ ਭਾਂਡੇ ਤਾਂ ਖੜਕ ਦੀ ਜੇ ਉਹਨੇ ਉਹਨੇ ਕੁਝ ਕਹਿਤਾ ਤਾਂ ਮਾਂ ਚੁੱਪ ਹੋ ਜਵੇ ਤੂੰ ਮੇਰੀ ਗੱਲ ਮੰਨਣੀ ਆ ਕਿ ਨਹੀਂ ਮੰਨਣੀ ਹੈ ਮੈਨੂੰ ਐਂ ਦੱਸ ਮੈਂ ਬੁਲਾਇਆ ਕਰਦੇ ਅਜੇ ਮੇਰੀ ਗੱਲ ਨਹੀਂ ਮੰਨਣੀ ਤੁਸੀਂ ਠੀਕ ਆ ਮਾਸੀ ਜਿਵੇਂ ਹੁਣ ਤੁਸੀਂ ਕਰਤਾ ਬਸ ਠੀਕ ਆ ਹੁਣ ਵੀਰਾ ਵੀ ਚਲੇ ਗਿਆ ਉੱਠ ਕੇ ਬਸ ਠੀਕ ਆ ਮੰਮੀ ਜੀ ਚਾਹ ਹਾਏ ਹਾਏ ਤੈਨੂੰ ਅਕਲ ਕਦੋਂ ਹੋ ਗਈ ਤੂੰ ਐਂ ਤਾਂ ਦੇਖ ਲੈ ਮੈਂ ਪਾਠ ਕਰ ਰਹੀ ਹਾਂ ਬੈਠੀ ਜਰ ਆਵਾਜ਼ ਮਾਰਦੀ ਜਰ ਤਾਂ ਫੜਾਈ ਨਹੀਂ ਚਾਹ ਹੁਣ ਆ ਗਈ ਬੇਟੇ ਮੀ ਚਾਹ ਲੈ ਕੇ ਪਤਾ ਨਹੀਂ ਸੱਚੀ ਕਿਹੋ ਜਿਹੀਆਂ ਨੇ ਕਹੀਆਂ ਜਾਂ ਨਾ ਇਹ ਹਾਏ ਹਾਏ ਇਹ ਚਾਹ ਹੈ ਕੋਈ ਠੰਡੀ ਪਈ ਆ ਪਾਣੀ ਵਰਗੀ ਲੈ ਜਾਈ ਤੂੰ ਤੁਹਾਨੂੰ ਤਾਂ ਐਵੇਂ ਸਾਹ ਚੜ ਜਾਂਦਾ ਜੇ ਚਾਹ ਦੀ ਕੁੱਟ ਮੰਗ ਲਵਾਂ ਜੇ ਲੈ ਜਾ ਲੈ ਜਾ ਤੁਸੀਂ ਤਾਂ ਕਿਹਾ ਸੀ ਠੰਡੀ ਪੀਣੀ ਹੈ ਥੋੜ੍ਹੀ ਦੇਰ ਪਹਿਲਾਂ ਜਦ ਆ ਗਈ ਸੀ ਫਿਰ ਇੰਨੀ ਠੰਡੀ ਪਾਣੀ ਵਰਗੀ ਤਾਂ ਨਹੀਂ ਪੀਊਂਗੀ ਮੈਂ ਬੰਦਾ ਆਖਰ ਨੂੰ ਇਹੀ ਪਾਣੀ ਵਰਗੀ ਚਾਹ ਪੀ ਲਵਾਂ ਮੈਂ ਮੰਮੀ ਤੁਸੀਂ ਨਹੀਂ ਸੁਧਰ ਸਕਦੇ ਤੁਹਾਡੇ ਉਹੀ ਨਖਰੇ ਨੇ ਤੁਹਾਡੇ ਤੋਂ ਬਹਿ ਕੇ ਰੋਟੀ ਨਹੀਂ ਖਾਈ ਜਾਂਦੀ ਲੈ ਦੇਖ ਲੈ ਬੋਲਦੀਆਂ ਨੂੰ ਹਜੇ ਜਵਾਨ ਕਿੱਡੀ ਕਿੱਡੀ ਨਿਕਲੀ ਵੀ ਹੈ ਜਾ ਲੈ ਜਾ ਮੈਂ ਤਾਂ ਪੀਂਦੀ ਨਹੀਂ ਚਾਹ ਤੂੰ ਹੀ ਪੀ ਲੈ ਆਪ ਤਾਂ ਬਥੇਰੀਆਂ ਪੀ ਲੈਣਗੀਆਂ ਬੁੜੀ ਨਾ ਕਰਕੇ ਦੇਣੀ ਚਾਹ ਦੀ ਕੋਈ ਟੌਖਾ ਲੱਗਦੀ ਹੈ ਪਤਾ ਨਹੀਂ ਕੀ ਕਰੀ ਜਾਂਦੀ ਹੈ ਕੁੜੇ ਹਜੇ ਮਾਂਜੇ ਨਹੀਂ ਗਏ ਭਾਂਡੇ ਹੁਣੇ ਤਾਂ ਮਾਂਜਣ ਲੱਗੀ ਸੀ ਮੰਮੀ ਲੈ ਦੱਸ ਚਾਰ ਤਾਂ ਭਾਂਡੇ ਤੇ ਤੈਨੂੰ ਘੰਟਾ ਹੋ ਗਿਆ ਭਾਂਡੇ ਮਾਂਜਣ ਨੂੰ ਇੰਨਾ ਟਾਈਮ ਲੱਗਦਾ ਹੁੰਦਾ ਨਾ ਕੰਮ ਕਰਦੇ ਟਾਈਮ ਥੋੜੇ ਜਿਹੇ ਭਾਂਡੇ ਸੀਗੇ ਮੰਮੀ ਕਿੰਨੇ ਭਾਂਡੇ ਸੀ ਤੁਸੀਂ ਦੇਖੇ ਲੈ ਦੱਸ ਬਿਨਾਂ ਦੇਖੇ ਬੋਲੀ ਜਾ ਰਹੇ ਹੋ ਲੈ ਕਈ 50 ਬੰਦਿਆਂ ਦੇ ਭਾਂਡੇ ਤੇ ਮੈਨੂੰ ਪਤਾ ਨਹੀਂ ਆ ਚਾਰ ਗਲਾਸ ਤੇ ਚਾਰ ਕੌਲੀਆਂ ਤੀਆਂ ਹੋਰ ਕੀ ਸੀ ਪਹਿਲਾਂ ਭਾਂਡੇ ਮਾਂਜਣ ਲੱਗੀ ਤੁਸੀਂ ਚਾਹ ਦਾ ਗਾ ਪਾ ਲਿਆ ਹੁਣ ਮਾਂਜਣ ਲੱਗੀ ਆ ਤਾਂ ਫਿਰ ਤੁਸੀਂ ਆ ਕੇ ਸਰ ਤੇ ਖੜ ਗਏ ਆ ਜਿਹੜੀ ਇੰਨੀ ਜਵਾਨ ਚਰ ਚਰ ਚਲਾਉਣੀ ਹੈ ਇਹ ਇੰਨਾ ਤੇਜ਼ ਹੱਥ ਕੰਮ ਕਰਨ ਨੂੰ ਲਾ ਲੈ ਉਹ ਨਹੀਂ ਲਾ ਸਕਦੀ ਮੰਮੀ ਮੈਂ ਕਰਦੀ ਆ ਤੁਹਾਨੂੰ ਦਿਖਦਾ ਨਹੀਂ ਦੇਖ ਤਾਂ ਕਿਵੇਂ ਬੋਲਣ ਆਉਂਦੀ ਆ ਆ ਦੇਖੀ ਆ ਤੇਰਾ ਭਾਂਡੇ ਬਣ ਜਾਵੇ ਨੇ ਆ ਕਿੰਨੀ ਕੁ ਸਾਬਣ ਪਈ ਇਹਦੇ ਪਰ ਇਹ ਜਿਹੇ ਭਾਂਡੇ ਮਾਂਜਦੇ ਨੇ ਲੋਕਾਂ ਦੀਆਂ ਬਹੂਆਂ ਤੇ ਛੱਡੀ ਛੱਡੀ ਮਾਂਜਾਂਗੀ ਤਾਂ ਇਦਾਂ ਹੀ ਮਾਂਜਾਂਗੀ ਤੁਸੀਂ ਮਾਂਜਣ ਦੋਗੇ ਤਾਂ ਹੀ ਨਾ ਜਵਾਨ ਨਾ ਇੰਨੀ ਚਲਾ ਅੱਛਾ ਮੈਨੂੰ ਕਿਵੇਂ ਡਰਾਉਣ ਆਉਣੀ ਆ ਤੂੰ ਕੰਮ ਦਾ ਤੈਨੂੰ ਡੱਕਾ ਨਹੀਂ ਤੋੜਨਾ ਆਉਂਦਾ ਮੰਮੀ ਪਹਿਲਾਂ ਵੀ ਨਾ ਤੁਹਾਡੀ ਏਸੀ ਹਰਕਤਾਂ ਕਰਕੇ ਨਾ ਸਾਰੇ ਅੱਡ ਹੋ ਗਏ ਸੀ ਅੱਛਾ ਸੁਧਰ ਜੋ ਲੈ ਹੁਣੇ ਵੀ ਮੈਨੂੰ ਸੁਧਾਰ ਦਿਓ ਤੁਸੀਂ ਦੋ ਜਣੇ ਇਕੱਠੀਆਂ ਹੋ ਕੇ ਅੱਛਾ ਆਪ ਨਾ ਸੁਧਰਿਆ ਕੰਮ ਕਰਨ ਦਾ ਤਰੀਕਾ ਨਾ ਸਿੱਖੀ ਸੁਧਰੇ ਹੋਏ ਅਸੀਂ ਵੀ ਆ ਦੇਖ ਲਓ ਇਹਦੀ ਸਫਾਈ ਕਰੀ ਵੇ ਦੇਖੀ ਆ ਪਿੱਛੇ ਕਿੰਨਾ ਕੂੜਾ ਪਿਆ ਚੱਜ ਨਾਲ ਮਾਰ ਲੈ ਜੇ ਲੱਗੀ ਆ ਝਾੜੂ ਮਾਰਨਾ ਚੰਗਾ ਨਹੀਂ ਲੱਗਿਆ ਤੁਹਾਨੂੰ ਕੂੜਾ ਦਾ ਪਿਆ ਚੰਗਾ ਕੀ ਸਵਾਲ ਲੱਗੂਗਾ ਇਹ ਫੜੋ ਲੈ ਤੁਸੀਂ ਮੈਨੂੰ ਮਾਰ ਕੇ ਦਿਖਾਓ ਫੇਰ ਮੈਂ ਮਾਰਾਂਗੀ ਚੰਗਾ ਅੱਛਾ ਮਾਰੋ ਮਾਰੋ ਝਾੜੂ ਤਾਂ ਮੈਂ ਮਾਰੂ ਫਿਰ ਤੂੰ ਕੀ ਕਰੇਂਗੀ ਤੁਸੀਂ ਬੋਲਦੇ ਹੋ ਤਾਂ ਕਰਕੇ ਵੀ ਦਿਖਾਉਣਾ ਹੁਣ ਫੇਰ ਅੱਛਾ ਨਹੀਂ ਮੈਂ ਬੋਲਣਾ ਹੀ ਨਾ ਨਹੀਂ ਕਰ ਦਵਾਂ ਇਹ ਤੁਹਾਡੀ ਵਧੀਆ ਅਕਲ ਹੋ ਗਈ ਹੈ ਜੇ ਤੁਸੀਂ ਬੋਲਦੇ ਹੋ ਜਾਂ ਤਾਂ ਦੂਸਰੇ ਨੂੰ ਕਰ ਲੈਣ ਦਿਓ ਜਾਂ ਤਾਂ ਤੁਸੀਂ ਕਰ ਲਓ ਇਹ ਜ਼ਬਾਨ ਬੰਦ ਕਰਕੇ ਕੰਮ ਕਰਨਾ ਸਿੱਖ ਜਾ ਚਰ ਚਰ ਕਰਕੇ ਮੇਰੀ ਜ਼ਬਾਨ ਨਾ ਖੁਲਾਇਆ ਕਰ ਤੂੰ ਮੇਰੀ ਜ਼ਬਾਨ ਦਿਖਦੀ ਮੇਰਾ ਕੰਮ ਨਹੀਂ ਦਿਖਦਾ ਕਿਹੜਾ ਕੰਮ ਕਰਤਾ ਤੈ ਆ ਦੋ ਗਿੱਠੀ ਜਗ੍ਹਾ ਹੈ ਜਿਹੜੀ ਤਾਂ ਝਾੜੂ ਮਾਰ ਗਿਆ ਉੱਥੇ ਵੀ ਚੱਜ ਦਾ ਨਹੀਂ ਮਾਰਦੀ ਤੁਸੀਂ ਮਾਰ ਕੇ ਦਿਖਾਓ ਨਾ ਫਿਰ ਦੱਸੋ ਕਰੋ ਬੋਲਣਾ ਬੰਦ ਕਰਕੇ ਮਾਰ ਲੈ ਝਾੜੂ ਆ ਜਾਣਦੇ ਮੁੰਡੇ ਨੂੰ ਅੱਜ ਅੱਛਾ ਕਿਵੇਂ ਬੋਲਦੀ ਆ ਕਿਵੇਂ ਨਹੀਂ ਬੋਲਦੀ ਕੰਮ ਨਹੀਂ ਦਿਖਦਾ ਸਾਡਾ ਉਹਨੂੰ ਨਹੀਂ ਪਤਾ ਤੇਰੀ ਹਰਕਤਾਂ ਦਾ ਤੂੰ ਕਿੱਦਾਂ ਨੂੰਹਾਂ ਨੂੰ ਰੱਖਦੀ ਏ ਆਈ ਵੱਡੀ ਬੋਲਣ ਵਾਲੀ ਰੱਖ ਲਈ ਜਾਂ ਦੱਸ ਦੇ ਮੁੰਡੇ ਨੂੰ ਆਪਣੇ ਮੈਂ ਨਹੀਂ ਡਰਦੀ ਤੇਰੇ ਮੁੰਡੇ ਤੋਂ ਨਾਲੇ ਤੇਰੇ ਤੋਂ ਲਿਆਓ ਭਰਾਵਾ ਲਾਈਏ ਫੋਨ ਚਾਰਜ ਤੁਸੀਂ ਫੋਨ 'ਚ ਲੱਗੇ ਰਹੋ ਬਾਹਰ ਨਾ ਨਜ਼ਰ ਮਾਰ ਲਿਓ ਕਿ ਕੀ ਹੋ ਰਿਹਾ ਦੁਨੀਆ 'ਚ ਹੁਣ ਤੈਨੂੰ ਕੀ ਹੋ ਗਿਆ ਬਹਿ ਜਾ ਇੱਥੇ ਬਹਿ ਗਿਆ ਕੀ ਗੱਲ ਹੋ ਗਈ ਤੁਹਾਡੀ ਮਾਂ ਨੇ ਦੁਖੀ ਕਰਿਆ ਮੈਂ ਮੈਨੂੰ ਪਹਿਲਾਂ ਦੀਦੀ ਪਿੱਛੇ ਪੈਂਦੀ ਸੀ ਹੁਣ ਮੇਰੇ ਪਿੱਛੇ ਪੈ ਗਈ ਝਾੜੂ ਮਾਰ ਰਹੀ ਸੀ ਆਰਾਮ ਨਾਲ ਪਿੱਛੇ ਪੈ ਗਈ ਮੇਰੇ ਆ ਕੇ ਇੰਜ ਕਰਨਾ ਉਂਝ ਕਰਨਾ ਤੁਸੀਂ ਨਾ ਮੈਨੂੰ ਇੱਕ ਵਾਰ ਦੱਸ ਦਿਓ ਤੁਸੀਂ ਚੱਜ ਨਾਲ ਮੇਰੇ ਨਾਲ ਰਹਿਣਾ ਹੈ ਤੁਹਾਡੀ ਮਾਂ ਨੂੰ ਸਮਝਾਉਣਾ ਕਿ ਨਹੀਂ ਮੈਂ ਨਹੀਂ ਇੱਦਾਂ ਝੇਲ ਸਕਦੀ ਮੈਂ ਪੜ੍ਹੀ ਲਿਖੀ ਕੁੜੀ ਹਾਂ ਦੀਦੀ ਝੇਲਦੇ ਸੀਗੇ ਮੈਂ ਨਹੀਂ ਝੇਲਾਂਗੀ ਇਹ ਆਪਣੇ ਦਿਮਾਗ 'ਚ ਬਿਠਾ ਲਓ ਤੁਸੀਂ ਮੈਂ ਜਾ ਰਹੀ ਹਾਂ ਆਪਣੇ ਪੇਕੇ ਤੁਸੀਂ ਸਾਂਭ ਸਕਦੇ ਹੋ ਸਮਝਾ ਸਕਦੇ ਹੋ ਆਪਣੀ ਮਾਂ ਨੂੰ ਤਾਂ ਸਮਝਾ ਲਓ ਵਰਨਾ ਖਾਇਓ ਫਿਰ ਆਪਣੀ ਆਪ ਹੀ ਰੋਟੀਆਂ ਪਕਾ ਪਕਾ ਕੇ ਉਹ ਗੱਲ ਤਾਂ ਸੁਣ ਲੈ ਪਹਿਲਾਂ ਮੈਨੂੰ ਪਦਾਸਤਾ ਦੇ ਵੀ ਹੋਇਆ ਕੀ ਆ ਜੇ ਤਾਂ ਕੀ ਹੋ ਗਿਆ ਜੇ ਟੋਕ ਤਾਂ ਸਿਆਣੀ ਬਾਣੀ ਹੈਗੀ ਆ ਟੋਕ ਤਾਂ ਉਹ ਹਰ ਕੰਮ 'ਚ ਟੋਕਦੀ ਹੈ ਤੁਹਾਡੀ ਮਾਂ ਚਾਹ ਨਹੀਂ ਬਰਤਨ ਨਹੀਂ ਕਿਹੜੇ ਕੰਮ ਨੂੰ ਛੱਡਦੀ ਹੋ ਮੈਨੂੰ ਪਹਿਲੇ ਦੀਦੀ ਪਿੱਛੇ ਪਈ ਰਹਿੰਦੀ ਸੀ ਤੁਹਾਨੂੰ ਦਿਸਦਾ ਨਹੀਂ ਸੀ ਉਹ ਦਿਨੇ ਤਾਂ ਹੁਣ ਮੈਨੂੰ ਵੀ ਹੈ ਮੈਂ ਹੁਣ ਦੱਸ ਤੂੰ ਡਾਂਗ ਮਾਰ ਦਵਾਂ ਮਾਂ ਮਾਂ ਆਸ ਗਵਾਂਢ ਕੀ ਕਹੂਗਾ ਬਾਬੀ ਮਾਂ ਪਹਿਲਾਂ ਉਹ ਇਕੱਠੇ ਸੀਗੇ ਹੁਣ ਅਲੱਗ ਹੋ ਗਏ ਹੁਣ ਛੋਟਾ ਮਾਂ ਨੂੰ ਕੁੱਟਦਾ ਤੁਸੀਂ ਮੈਨੂੰ ਹੀ ਸਮਝਾ ਲਓ ਉਹ ਵੀ ਮੈਨੂੰ ਸਮਝਾ ਰਹੇ ਸਾਰੇ ਮੈਨੂੰ ਹੀ ਸਮਝਾ ਲਓ ਮੈਂ ਚੱਲੀ ਤੁਹਾਨੂੰ ਛੱਡ ਕੇ ਉਹ ਤੂੰ ਕਿੱਥੇ ਜਾਣਾ ਛੱਡ ਕੇ ਤੂੰ ਵੀ ਤਾਂ ਇੱਥੇ ਹੀ ਰਹਿਣਾ ਵਾ ਇੱਥੇ ਰਹਿਣਾ ਤਾਂ ਤੂੰ ਇਹੀ ਸੁਣਦੀ ਰਵਾਂ ਚੱਲ ਕੋਈ ਨਹੀਂ ਮੈਂ ਮਾਂ ਨੂੰ ਸਮਝਾ ਦੂੰਗਾ ਤੂੰ ਐਵੇਂ ਤੱਤੀ ਨਾ ਹੋ ਜਾਇਆ ਕਰ ਹਰ ਵੇਲੇ 24 ਘੰਟੇ ਤੂੰ ਤੇਰੀ ਸੂਈ ਨੱਕ 'ਤੇ ਚੜੀ ਰਹਿੰਦੀ ਆ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਕਰ ਲਓ ਜੇਕਰ ਮੈਂ ਕੁਝ ਕਰਤਾ ਨਾ ਫਿਰ ਤੁਹਾਨੂੰ ਚੰਗਾ ਨਹੀਂ ਲੱਗਣਾ ਮੇਰੀ ਗੱਲ ਸੁਣ ਜੋ ਤਾਂ ਠੰਡੇ ਮਤੇ ਨਾਲ ਕੰਮ ਲਈਦਾ ਹੁੰਦਾ
गर्म सुभा नहीं चली हों आप इदा करते हैं आप वीरे गल करते हैं वह कड़ा मेरे ना लड़िया हुआ नाले भाभी है वह भी तरना चंगी तरीके बोलती है उन्होंने अपने नाल प्यार आप गल करते हैं ना अपने तो बड़े ने कोई मसला तो हल करे ही ठीक है कर लो गल फिर पेके जाके थोड़ी तेरे मसले हल हो गए तू पेके बह जाएगी माँ मैनू गाला क्ढ़ी जाऊगी तो मैं इतों रोटियां खाऊँ फिर ਕਿੰਨਾ ਟਾਈਮ ਲੱਗ ਗਿਆ ਮੈਨੂੰ ਤਾਂ ਇਹ ਦੀਦੀ ਕਿੱਥੋਂ ਆ ਰਹੇ ਹੋਰ ਮੈਡਮ ਜੀ ਕੀ ਹਾਲ ਹੈ ਮੈਂ ਤਾਂ ਵਧੀਆ ਦੀਦੀ ਤੁਸੀਂ ਦੱਸੋ ਮੈਂ ਵੀ ਵਧੀਆ ਹੋਰ ਕੀ ਕਰ ਰਹੀ ਤੀ ਨਾ ਗੇਟੀਆਂ ਹੈ ਹਾਂਜੀ ਚੱਲ ਵਧੀਆ ਤੁਸੀਂ ਕਿੱਧਰ ਆ ਰਹੇ ਮੈਂ ਤਾਂ ਇੱਧਰ ਗਈ ਤੀ ਗਵਾਂਢਣ ਕੋਲ ਮੈਂ ਕਿਹਾ ਚੱਲ ਸੂਟ ਸਿਉਣ ਦੇ ਆ ਮੈਂ ਇੱਕ ਸੂਟ ਸਿਉਣ ਦੇ ਕੇ ਆਈ ਤੀ ਇੱਕ ਚੰਗਾ ਹੋਰ ਤੇਰੇ ਸੱਸੂ ਮਾਂ ਕਿੱਥੇ ਆ ਤਾਂ ਗੁਰਦੁਆਰੇ ਗਈ ਅੱਛਾ ਚੱਲ ਵਧੀਆ ਕੰਮ ਤਾਂ ਦਿਨ ਵੇੜ ਲਿਆ ਕੰਮ ਤਾਂ ਨਿਬੇੜ ਲਿਆ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਮੰਮੀ ਨੇ ਮੈਨੂੰ ਬਹੁਤ ਦੁਖੀ ਕਰਿਆ ਵਾ ਮੈਂ ਵੀ ਤਾਂ ਆਹੀ ਕੁਝ ਦੇਖਿਆ ਦੀਦੀ 24 ਘੰਟੇ ਬੋਲਦੇ ਰਹਿੰਦੇ ਨੇ ਮੈਂ ਜਿਹੜਾ ਵੀ ਕੰਮ ਕਰਦੀ ਹਾਂ ਉਸ 'ਚ ਚੋਕਦੇ ਆ ਬਰਤਨ ਕੱਪੜੇ ਜਿਹੜਾ ਵੀ ਕੰਮ ਲਾ ਲਾਂ ਉਸ 'ਚ ਕਮੀ ਨਿਕਾਲਦੇ ਰਹਿੰਦੇ ਨੇ ਕੀ ਕਰਾਂ ਮੈਂ ਤੁਸੀਂ ਮੈਨੂੰ ਦੱਸੋ ਮੈਂ ਕੀ ਦੱਸਾਂ ਮੈਂ ਤਾਂ ਇੰਨੇ ਸਾਲ ਆਹੀ ਕੁਝ ਦੇਖਿਆ ਹੈਗਾ ਹੁਣ ਤੂੰ ਦੇਖੀ ਜਾ ਤੁਸੀਂ ਤਾਂ ਤੁਹਾਨੂੰ ਮੈਂ ਕੀ ਕਹਾਂ ਤੁਸੀਂ ਸਹਿ ਲਿਆ ਮੈਂ ਤਾਂ ਸਹਿ ਹੀ ਨਹੀਂ ਸਕਦੀ ਮੇਰੇ ਤੋਂ ਤਾਂ ਬਰਦਾਸ਼ਤ ਨਹੀਂ ਹੋ ਰਿਹਾ ਇੰਨਾ ਕਿੱਦਾਂ ਤੁਸੀਂ ਬਰਦਾਸ਼ਤ ਕਰ ਲਿਆ ਭਾਈ ਮੈਥੋਂ ਤਾਂ ਲੋਟ ਨਹੀਂ ਇਹ ਕਿ ਤੂੰ ਕਰਕੇ ਦੇਖ ਲਾ ਅੱਜ ਤਾਂ ਮੈਂ ਝਾੜੂ ਲਾ ਰਹੀ ਸੀ ਮੈਂ ਤਾਂ ਹੱਥੀ ਫੜਾ ਦਿਆ ਮੈਂ ਕਿਹਾ ਤੁਸੀਂ ਲਾਓ ਸੱਚੀ ਹੋਰ ਕੀ ਕਰਾਂ ਜਦ ਕਹਿੰਦੇ ਕਿ ਇੱਦਾਂ ਨਹੀਂ ਲਾਇਆ ਉੱਦਾਂ ਨਹੀਂ ਲਾਇਆ ਮੈਂ ਕਿਹਾ ਤੁਸੀਂ ਲਾ ਲਓ ਫਿਰ ਹਾਂ ਤਾਂ ਇਹ ਬਹੁਤ ਵਧੀਆ ਕੀਤਾ ਖਬਰ ਲੋਟ ਹੀ ਕਰ ਲਏ ਤੂੰ ਜਿਹੜਾ ਵੀ ਕੰਮ ਕਹਿੰਦੀ ਹੈ ਕਿ ਟੋਕ ਦਿਆ ਕਰ ਐਂ ਕਰਿਆ ਕਰ ਖਬਰ ਤੇ ਤੁਸੀਂ ਸਹੀ ਕਹਿ ਰਹੇ ਹੋ ਇੱਦਾਂ ਹੀ ਕਰਨਾ ਪੈਣਾ ਹਾਂ ਮੈਂ ਤਾਂ ਭਾਈ ਨਹੀਂ ਲੋਟ ਹੋਈ ਹੈਗੀ ਤੂੰ ਕਰਕੇ ਦੇਖ ਲਾ ਹੈਨਾ ਸਹੀ ਗੱਲ ਹੈ ਹੋਰ ਜਗਰੂਪ ਤਾਂ ਤੈਨੂੰ ਕੁਝ ਕਹਿੰਦਾ ਜਗਰੂਪ ਤਾਂ ਕੁਛ ਨਹੀਂ ਕਹਿੰਦਾ ਉਹ ਤਾਂ ਆਪਣੇ ਫੋਨ 'ਚ ਹੀ ਲੱਗਿਆ ਰਹਿੰਦਾ 24 ਘੰਟੇ ਚੱਲ ਕੋਈ ਨਾ ਆਪੇ ਹਟ ਜਾਊਗਾ ਦੀ ਇਹ ਤਾਂ ਠੀਕ ਹੈ ਜੋ ਤੁਸੀਂ ਕਹਿ ਰਹੇ ਹੋ ਜੇਕਰ ਉਹ ਫਿਰ ਵੀ ਲੋਟ ਨਾ ਆਈ ਫਿਰ ਲੋਟ ਤਾਂ ਆਈ ਜਾਊਗੀ ਪੂਰਾ ਤੰਗ ਕਰਕੇ ਛੱਡ ਮੇਰੀ ਗੱਲ ਸੁਣ ਲਾ ਜਦ ਤੂੰ ਤੰਗ ਕਰੇਂਗੀ ਨਾ ਆਪਦੇ ਆਪ ਮਾਸੀ ਨੂੰ ਬੁਲਾਊਗੀ ਫਿਰ ਦੇਖੀ ਤੂੰ ਸਾਰੀਆਂ ਗੱਲਾਂ ਇਹ ਮਾਸੀ ਮੂਹਰੇ ਖੋਲੀ ਜਿਹੜੀਆਂ ਗੱਲਾਂ ਹੁਣ ਤੇਰੇ ਨਾਲ ਕਰ ਰਹੀ ਆ ਉਦੋਂ ਮਾਸੀ ਮੰਨੀ ਨਹੀਂ ਨਾ ਆਪਣੇ ਭਾਂਡੇ ਅੱਡ ਕਰਾ ਗਈ ਹੁਣ ਪਤਾ ਲੱਗੂਗਾ ਸਹੀ ਗੱਲ ਹੈ ਇੱਦਾਂ ਹੀ ਕਰਨਾ ਪੈਣਾ ਹੁਣ ਤੁਸੀਂ ਦੇਖੋ ਕਿੱਦਾਂ ਲੋਟ ਲਾਉਂਦੀਆਂ ਮੈਨੂੰ ਲੋਟ ਕਰਦੀਆਂ ਇਹਨੂੰ ਸਹੀ ਗੱਲ ਕਹਿ ਰਹੇ ਤੁਸੀਂ ਇਹਨੂੰ ਇੰਨਾ ਪਰੇਸ਼ਾਨ ਕਰਨਾ ਪੈਣਾ ਨਾ ਤਾਂ ਕਿ ਇਹ ਮਾਸੀ ਨੂੰ ਖੁਦ ਹੀ ਫੋਨ ਕਰੇ ਹੁਣ ਦੇਖੋ ਤੁਸੀਂ ਮੈਂ ਕਿੱਦਾਂ ਲੋਟ ਕਰਦੀਆਂ ਇਹਨੂੰ ਕਰਕੇ ਦੇਖ ਲਾ ਖਬਰ ਲੋਟ ਹੀ ਆ ਜੇ ਤੁੱਕਾ ਤੇਰੀ ਤਾਂ ਪਿਆਰੀ ਸੱਸ ਹੈ ਨਾ ਤੂੰ ਪਿਆਰੀ ਨੂੰਹ ਹੈਗੀ ਉਹਦੀ ਪਿਆਰੀ ਸੱਸ ਕਾਹੇ ਦੀ ਇੰਨੀ ਬੁਰੀ ਲੱਗਣ ਲੱਗ ਗਈ ਤੈਨੂੰ ਚੱਲ ਮੈਂ ਜਾਂਦੀ ਹਾਂ ਜੇ ਤੇਰੀ ਸੱਸ ਆ ਗਈ ਨਾ ਫਿਰ ਬੋਲੂਗੀ ਚੰਗਾ ਚੰਗਾ ਹੁਣ ਤੇ ਮੈਂ ਤੇਰਾ ਕੀ ਹਾਲ ਕਰਦੀ ਹਾਂ ਹਾਂ ਭੈਣ ਦੱਸ ਹੁਣ ਤੂੰ ਫੋਨ ਕੀਤਾ ਸੀ ਮੈਨੂੰ ਕੀ ਹੋ ਗਿਆ ਹੁਣ ਭੈਣ ਮੈਂ ਕਿਹੜਾ ਫੋਨ ਖੁਸ਼ੀ ਨੂੰ ਕੀਤਾ ਹੈ ਪਹਿਲਾਂ ਤਾਂ ਮੇਰੇ ਪੁੱਤ ਨੇ ਕਰਿਆ ਤੀ ਕਹਿੰਦਾ ਮੈਂ ਦੁਖੀ ਹੈ ਹੁਣ ਭੈਣੇ ਮੈਂ ਦੁਖੀ ਹੈ ਮੈਂ ਤੈਨੂੰ ਤਾਂ ਫੋਨ ਕਰਿਆ ਅੱਡ ਕਰਾ ਗਈ ਤੂੰ ਸਭ ਕੁਛ ਕਰਾ ਗਈ ਪਰ ਭੈਣੇ ਮੇਰੀ ਜੂਨ ਨਹੀਂ ਸੁਧਰੀ ਤੇਰੇ ਹਿਸਾਬ ਨਾਲ ਤਾਂ ਕਰਾ ਕੇ ਗਈ ਹਾਂ ਮੈਂ ਸਾਰਾ ਕੁਛ ਜਿਵੇਂ ਤੂੰ ਕਿਹਾ ਮੈਨੂੰ ਮੈਂ ਤਾਂ ਉਵੇਂ ਕਰਾ ਕੇ ਗਈ ਹਾਂ ਹੁਣ ਕੀ ਹੋ ਗਿਆ ਤੂੰ ਤਾਂ ਕਰਾ ਗਈ ਭੈਣੇ ਜਿੱਦੇ ਦੀਆਂ ਦੇਖ ਲਾ ਅੱਡ ਹੋ ਗਈਆਂ ਦੋਵੇਂ ਦਰਾਣੀ ਜਠਾਣੀ ਆਪਣਾ ਮੇਲ ਕਰੀ ਫਿਰਦੀਆਂ ਨੇ ਮੈਨੂੰ ਤਾਂ ਪੁੱਛਦੀਆਂ ਨਹੀਂ ਹੈਗੀਆਂ ਛੋਟੀ ਪਹਿਲਾਂ ਮਾੜਾ ਮੋਟਾ ਮੇਰਾ ਕਹਿਣਾ ਮੰਨ ਲੈਂਦੀ ਤੀ ਹੁਣ ਭੈਣੇ ਉਹ ਬੜੀ ਦੀ ਉਹ ਸੁਣਦੀ ਆ ਮੈਨੂੰ ਨਹੀਂ ਸਿਆਣਦੀ ਵੀ ਤੂੰ ਕੌਣ ਹੈ ਮੈਨੂੰ ਤਾਂ ਕਹਿੰਦੇ ਵੀ ਤੂੰ ਦਿਖੇ ਨਾ ਤੂੰ ਘਰ 'ਚ ਹੋਵੇ ਨਾ ਭੈਣੇ ਮੈਂ ਤਾਂ ਹੁਣ ਇਹ ਘਰ 'ਚ ਰਹਿ ਨਹੀਂ ਸਕਦੀ ਬਹੁਤ ਔਖੀ ਹੈ ਮਾਸੀ ਜੀ ਤੁਸੀਂ ਮੇਰੀ ਗੱਲ ਸੁਣੋ ਪਹਿਲਾਂ ਮੰਮੀ ਨੂੰ ਨਾ ਦੀ ਨਹੀਂ ਚੰਗੇ ਲੱਗਦੇ ਸੀਗੇ ਹੁਣ ਮੈਂ ਨਹੀਂ ਚੰਗੀ ਲੱਗਦੀ ਇਹਨਾਂ ਤੋਂ ਬਹਿ ਕੇ ਰੋਟੀ ਨਹੀਂ ਖਾਈ ਜਾ ਰਹੀ ਪਹਿਲੇ ਦੀਦੀ ਦੇ ਪਿੱਛੇ ਪਏ ਰਹਿੰਦੇ ਸੀ ਇਹ ਨਹੀਂ ਕਰਦੀ ਉਹ ਨਹੀਂ ਕਰਦੀ ਇੰਝ ਨਹੀਂ ਕਰਦੀ ਉਂਝ ਨਹੀਂ ਕਰਦੀ ਹੁਣ ਮੇਰੇ ਪਿੱਛੇ ਪਏ ਹੋਏ ਨੇ ਲੂਣ ਘੱਟ ਹੈ ਮਿਰਚ ਘੱਟ ਹੈ ਮੈਂ ਕੀ ਕਰਾਂ ਦੱਸੋ ਲੈ ਦੱਸ ਭੈਣੇ ਮੈਂ ਨਾ ਮੇਰੀ ਭੈਣ ਦਾ ਹਾਲ ਤਾਂ ਦੇਖ ਲਓ ਤੁਸੀਂ ਭੈਣੇ ਮੈਂ ਤਾਂ ਕਦੇ ਰੱਜ ਕੇ ਰੋਟੀ ਨਹੀਂ ਖਾਧੀ ਮੈਂ ਬਹੁਤ ਧਿਆਨ ਰੱਖਦੀ ਹਾਂ ਜੀ ਬਹੁਤ ਧਿਆਨ ਰੱਖਦੀ ਹਾਂ ਮਾਸੀ ਝੂਠ ਬੋਲਦੀਆਂ ਨੇ ਭੈਣੇ ਮੈਂ ਤਾਂ ਭੁੱਖਣ ਪਾਣੀ ਆਪਣਾ ਟਾਈਮ ਕੱਢਦੀ ਹਾਂ ਕੰਮ ਨੂੰ ਵੀ ਹੱਥ ਮਾਰਦੇ ਵੀ ਚੱਲ ਕੋਈ ਨਾ ਮੇਰੇ ਘਰ ਦਾ ਕੰਮ ਹੈ ਪਰ ਭੈਣੇ ਇਹਨਾਂ ਨੂੰ ਕੋਈ ਲਿਹਾਜ਼ ਨਹੀਂ ਹੈਗੀ ਮੇਰੀ ਮੇਰੀ ਤਾਂ ਦੇਖ ਲੈ ਇਹਨਾਂ ਨੇ ਦੁਰਦਸ਼ਾ ਕਰ ਰੱਖੀ ਹੈ ਢਿੱਡ ਭਰ ਕੇ ਮੈਨੂੰ ਕਦੇ ਰੋਟੀ ਨਹੀਂ ਮਿਲਦੀ ਮੰਮੀ ਕਿਉਂ ਛੱਡ ਦਿਓ ਹੁਣ ਇਹ ਗੱਲਾਂ ਨੂੰ ਛੱਡ ਦਿਓ ਦੇਖ ਲੈ ਤੁਹਾਨੂੰ ਸਭ ਕੁਛ ਮਿਲਦਾ ਸਾਰੇ ਜੀ ਆਪਣੀਆਂ ਅੱਖਾਂ ਦੇਖਦੇ ਹੈਗੇ ਦੇਖ ਲੈ
मेरे पुत्त तो मेरा करे दुख सुन दे नहीं, फिर मेरी नूहां की सुन गिया देख लो तेरे सामने किने करदे ने। मेरे नाल तो नहीं कट सकी, छोटी नूह नाल तो कट ला, हुण ओदी रोटी भी नहीं चंगी लगती। हुण देख ला इहनां तां भाणे कर्म जदों तां मिलना हो गया भी छोटी नाल नहीं कटिया ना, फिर हुण दस की करना तू अपनी दो अड्ड पका लिया कर, फिर यही हो सकता हुण, होर तां कुछ नहीं हो सकदा। देख ला गल्ला भैने मैं तो खड़ा होया नहीं जांदा, हुण आ उमर मेरी कम करन दी आ, मैं दो रोटियां किवें पका लूंगी। तू दस किवें हल करना तेरा, तू जिवें तू कहेंगी मैं तो तेरे नाल आ भैने, तू मेरी बड़ी भैण आ, जिवें कहेंगी मैं तो उवें करन नूं तैयार आ। दस ताही तां मैं तैनूं बुलाया है, मैं कहा मेरी मां जाईआं मेरा दुख दर्द बनावे। दस मैनूं की जो भैने, इह नहीं मैनूं सियाण दे, इह ना मैनूं इह रख सकण। भैने मैं तां इन्नी दुखी होई पई आ, नहीं तां मैनूं रब्बे चक्क लवे। ऐ ना कह, होर मैं की करां भैने, मैं तां तेरे नाल जाऊंगी। उरे तो मेरा हुण जी नहीं लगता, मैं नहीं उरे रह सकती हैगी, मैं तो तेरे नाल जाऊंगी, मैनू ले जा तू। हां मौसी जी, ये भी गल ठीक है, ले जो नाल। मौसी ले जो, कोई सारे पूरे ना। हां असि तो झूठ बोलदे आ, देख ला भाई, मैं तो तेरे नाल जाऊंगी, जे मैं नहीं उरे रहंदी हुण, मैं तो इन्होंने बुरी बनाती, मैं तो बुरी आऊं, मैं तो अपनी भैण नाले वग जाऊंगी, मैं तो ओदे कोल ही रह जाऊंगी। मम्मी जा, तू अपनी भैण नाल जा, ठीक है, छो उत्थे रह लो। नहीं मेरी गल सुन भैन, आए नहीं कि जाके नहीं वह हुंदा हुंदा, मैं तो मेरी तेन पता मेरी नूं कही जी आ, रोटी खानी तेरी नूं तां भणे ही जी सौगा, मैं तां कदे नहीं कोई गल सुनी, ऐं कातो करदी आ कुड़े तूं। मूंह ते बंद जिंदा लाया होया तां सौगा, ऐं कोई सौ नहीं, नहीं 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 पता किवें कटदी आ मैं, नहीं मैं तां हुण बहुत औखी होणी, तैनूं की पता पड़दे रखणे पैंदे ने। दो कपड़े पा दे मम्मी दे, चल जूगी उत्थे रहूगी। तू मैं तेनूं गलत समझण लग गई, तुसी देख थोड़ी मां है, तुसी सेवा करो थोड़े घर च। मां तां सी पहले दिन ते समझी सी, मेरी गल सुन, जे मेरी नूह ने कोई गल उन्नी की करती मेरा तां हो जू मरन, ना मैं भैण नूं छड्ड सका, ना मैं अपने पुत नूं छड्ड सका, पुत मैं भी दो रोटियां दा हिल्ला करना, मैं गाहां गाहां मासी जी रहूंगी। मासी जी महीना कु तां रख लो मेरा, मजबूरियां अज कल ना, समा एह जिहा नूं पुत दे हिसाब नाल चलना पैंदा, नूहां नहीं साडे नाल चलणगियां, सानू नूहां दे हिसाब नाल चलना पैणा। मेरी गल सुन, मैं भी चुप करके रहनी आ, मेरी नूं जॉब भी जांदी आ, सारा काम करके रखदी आ, हुण मैं जाके मुंडे नूं पोते नूं लै के आउणा स्कूलों, तैनूं की पता, रोटियां पका के टिफिन पैक करके दिन्नी आ उहनां नूं, आउंदिआं नूं फिर रोटियां तैयार हुंदीआं। भैणे पुत्तां नूहां पुत्तां दे हिसाब नाल रहीदा हुंदा, तूं माड़ा जिहा चुप कर जिआ कर, ओन्ने नूं देख तैनूं सौखी रोटी, तैनूं लगदा ना तेरी भैण सौखी आ, इह मेरा मूंह बनदा तां सौखी आ। मेरी गल सुन भैणे, पुत नूं हाले तां मैं बोझ बणी थी, अज भैण तेरे ते भी बोझ बणी। ना ना तूं बोझ नहीं, तूं किसे ते बोझ नहीं, बस तूं माड़ी जिही अपनी जबान ते कंट्रोल कर ला, माड़ा जिहा चुप कर ला, वैगरू वैगरू करिया कर, आ अपनी उम्र है कोई, आपां लोकां नूं तमाशा दिंदे, साडे धीआं पुत्तां नूं आपां अपने पुत्तां धीआं नूं निंद नहीं सकदे, लोक कहणगे इहनां दे भूआ पुत नूं इहो जिहे ने, जरनी हुंदा कि इह ते इह बणदी क्यों इहनां दी, जद दो जणियां बैठियां गल्लां करी जाणगियां चुप कर जाणगियां, ओह तां रोटी दा मतलब आ ना, ओह गल्लां करन ओह तां कट्ठियां रहना, तुहाडा तां ख्याल रख रहे ना असीं मम्मी। दस मैं ही गलत है भाई, मैं ही खराब है, नहीं नहीं मैं खराब नहीं, मेरी गल सुन, तू बस चुप रहना, पन माड़ा जा मुंह चुप रहेगी, और खुशी हो के तेन रोटी देनगी, पुत्ता ने तो चले जाना हुंदा सवेरे शाम नूं आना, यही पुत ने अपने तो इन्ना कलजुग आ गया, पुत नहीं सियाण दे, मां नूं नूहां नहीं सियाण दी, अज भैण भी नहीं सियाण दी मैनू, नहीं भैण असीं सारे सियाण दे आ, मम्मी पुत तेरे नाल मासी सही कह रही है, आही गल मासी नूं मैं कहिंदा सी जद बुलाया सी, ਵੀ ਮਾਸੀ ਮੰਮੀ ਨੂੰ ਕਹੋ ਤੈਨੂੰ ਸਾਰਾ ਕੁਝ ਮਿਲੂਗਾ, ਥੋੜੀ ਜਵਾਨ ਬੰਦ ਰੱਖੇ, ਪਹਿਲਾਂ ਤੂੰ ਐਂ ਦੇਖ ਲਾ ਤੇਰੀ ਮਾਸੀ ਆਈ ਹੈ ਨੀ ਹਜੇ, ਜਦੀ ਉਹ ਕਹਿਣ ਲੱਗੀ ਮੈਂ ਤਾਂ ਜਾਣਾ ਹੈ, ਮੈਂ ਤਾਂ ਲੇਟ ਹੁੰਨੀ ਆ, ਮੈਂ ਪੋਤੇ ਨੂੰ ਲੈ ਕੇ ਆਉਣਾ ਸਕੂਲੋਂ, ਰੋਟੀਆਂ ਪਕਾ ਕੇ ਦੇਣੀਆਂ ਨੇ ਨਿਆਣੇ ਨੂੰ, ਭੋਰਾ ਭਰ ਹੈਗਾ, ਮਾਂ ਤਾਂ ਆਉਂਦੀ ਹੈ ਸ਼ਾਮ ਨੂੰ 5 ਵਜੇ ਡਿਊਟੀ ਤੋਂ। ਮੰਮੀ ਦੇਖ ਲਿਆ ਮਾਸੀ
ਜਵਾਕਾਂ ਦੇ ਕਹਿਣੇ ਚ ਹੈ ਪਰ ਫਿਰ ਵੀ ਕਦੀ ਸ਼ਿਕਾਇਤ ਨਹੀਂ ਕਰੀ ਖੁਸ਼ੀ ਖੁਸ਼ੀ ਸਾਰਾ ਕੁਛ ਕਰਦੀ ਹੈ ਤੁਸੀਂ ਆਪ ਦੇਖੋ ਤੁਸੀਂ ਤੁਹਾਨੂੰ 1% ਵੀ ਕੰਮ ਨਹੀਂ ਹੈਗਾ ਨਾ ਕਦੀ ਜਵਾਕ ਛੱਡਣੇ ਨਾ ਲਿਆਣੇ ਨਾ ਕਦੀ ਰੋਟੀ ਬਣਾਉਣੀ ਨਾ ਕਰਨੀ ਤੁਹਾਨੂੰ ਇੱਕ ਇਹ ਵੀ ਨਹੀਂ ਸੀ ਕਹਿੰਦੇ ਵੀ ਆਹ ਚੀਜ਼ ਚੱਕ ਕੇ ਉੱਥੇ ਰੱਖ ਦਿਓ ਤੁਹਾਡੇ ਕੋਲੋਂ ਭਾਂਡੇ ਵੀ ਅਸੀਂ ਆਪ ਚੱਕ ਲੈ ਜਾਂਦੇ ਰਹੇ ਮੰਮੀ ਤੁਸੀਂ ਬੈਠੋ ਭਾਂਡੇ ਲੈਣੇ ਤੁਸੀਂ ਇਹਦਾ ਦੇਖੋ ਤੁਸੀਂ ਕਿਸਮਤ ਦੇਖੋ ਆਪਣੀ ਹਰ ਮਾਸੀ ਦੇਖੋ ਸਾਰਾ ਤੰਦ ਪਿੱਟਦੀਆਂ ਤਾਂ ਖੁਸ਼ ਰਹਿੰਦੀਆਂ ਤਾਂ ਤੁਹਾਨੂੰ ਲੱਗਦਾ ਚੰਗੀ ਹੈ ਇਹਦੀ ਨੂੰ ਨੂੰਹਾਂ ਸਾਰੀਆਂ ਚੰਗੀਆਂ ਨੇ ਜੇ ਅਸੀਂ ਚੰਗੇ ਹਾਂ ਨਾ ਮਾਸੀ ਜੀ ਫਿਰ ਤੁਸੀਂ ਸਾਡੇ ਭਾਂਡੇ ਕਿਉਂ ਅੱਡ ਕਰਾ ਕੇ ਗਏ ਤੇ ਪੁੱਤ ਤੈਨੂੰ ਕੀ ਦੱਸਾਂ ਪੜਦੇ ਰੱਖਣੇ ਪੈਂਦੇ ਨੇ ਧੀਏ ਮੈਂ ਵੀ ਰੋਟੀ ਖਾਣੀ ਆ ਨਾਲੇ ਮੈਨੂੰ ਆਏ ਸੀ ਤੇਰੀ ਮਾਂ ਨੂੰ ਮਾੜਾ ਜਿਹਾ ਇਹਨੂੰ ਪਤਾ ਲੱਗ ਜੂ ਜੇ ਮੈਂ ਇਹਦੀ ਨਾ ਸੁਣਦੀ ਤਾਂ ਵੀ ਮੈਂ ਤਾਂ ਔਖੀ ਸੀ ਮੇਰੀ ਭੈਣ ਆ ਬੜੀ ਮੇਰੀ ਮਾਵਾਂ ਥਾਂ ਲੱਗਦੀ ਆ ਠੀਕ ਆ ਮੈਨੂੰ ਪਤਾ ਨਾ ਮੇਰੇ ਘਰ ਦਾ ਮੈਂ ਕਦੇ ਤੁਹਾਡੇ ਕੋਲ ਕੋਈ ਗੱਲ ਦੋਈ ਆ ਕਦੇ ਦੱਸਿਆ ਤੈਨੂੰ ਦੇਖ ਲੈ ਪੁੱਤ ਗੁਰਿੰਦਰ ਤੇਰੀ ਮਾਸੀ ਆਈ ਹੈ ਨੀ ਤੀ ਹਜੇ ਜੱਦੀ ਉਹ ਕਹਿ ਰਹੀ ਹੈ ਮੈਂ ਤਾਂ ਜਾਣਾ ਮੈਨੂੰ ਅੱਜ ਪਤਾ ਲੱਗ ਗਿਆ ਮੇਰਾ ਕੋਈ ਨੀ ਹੈਗਾ ਮੰਮੀ ਮਾਸੀ ਆਪਣੀ ਜਗ੍ਹਾ ਬਿਲਕੁਲ ਸਹੀ ਹੈ ਮਾਸੀ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੈਗਾ ਵੀ ਮੇਰੇ ਕਿਹੜੇ ਕਿਹੜੇ ਕੰਮ ਨੇ ਠੀਕ ਹੈ ਰਘਵੀਰ ਵੀ ਡਿਊਟੀ ਕਰਦਾ ਉਹਦੀ ਘਰਵਾਲੀ ਵੀ ਡਿਊਟੀ ਕਰਦੀ ਹੈਗੀ ਹੁਣ ਮਾਸੀ ਦੇ ਪਿੱਛੋਂ ਕਰੂਗੀ ਜਵਾਕ ਛੋਟਾ ਗਾ ਹਾਲ ਹੈ ਤੁਸੀਂ ਸਮਝ ਕੇ ਦੇਖੋ ਤੁਸੀਂ ਆਪਣੀ ਕਿਸਮਤ ਦੇਖੋ ਤੁਹਾਨੂੰ ਜਮਾਂ ਕੰਮ ਨੀ ਸਾਰੇ ਦਿਨ ਚ ਤੁਹਾਨੂੰ ਬੈਠੇ ਨੂੰ ਮਿਲਦਾ ਮਾਸੀ ਕਹਿੰਦੀ ਦੇਖੋ ਕਦੀ ਮਾਸੀ ਦਾ ਰੋਸਾ ਨੀ ਕਰਿਆ ਹੈਗਾ ਨਾ ਜੇ ਉਹ ਤਾਂ ਤੂੰ ਰੋਟੀ ਨਹੀਂ ਦਿੰਦੀ ਮੰਮੀ ਨੂੰ ਦੀਦੀ ਮੈਂ ਸਵੇਰੇ ਸ਼ਾਮ ਮੰਮੀ ਦੀ ਸੇਵਾ ਕਰਦੀ ਹਾਂ ਪਰ ਸੁਣਦੇ ਹੀ ਨਹੀਂ ਹੈਗੇ ਮੇਰੀ 24 ਘੰਟੇ ਮੈਨੂੰ ਗਾਲਾਂ ਦਿੰਦੇ ਰਹਿੰਦੇ ਇਹ ਨਹੀਂ ਕਰਦੀ ਉਹ ਨਹੀਂ ਕਰਦੀ ਚੱਜ ਨਾਲ ਜਿੱਦਾਂ ਤੁਹਾਡੇ ਪਿੱਛੇ ਪੈ ਜਾਂਦੀ ਸੀ ਉੱਥੇ ਮੇਰੇ ਪਿੱਛੇ ਪੈ ਜਾਂਦੇ ਚੱਲ ਹੁਣ ਮੇਰੀ ਗੱਲ ਸੁਣੋ ਹੁਣ ਪਾਓ ਪੁਰਾਣੀ ਗੱਲਾਂ 'ਤੇ ਮਿੱਟੀ ਪੁੱਤ ਮੇਰੀ ਗੱਲ ਸੁਣੋ ਠੀਕ ਹੈ ਤੂੰ ਭੈਣੇ ਥੋੜ੍ਹਾ ਜਿਹਾ ਆਪਣੀ ਜ਼ਬਾਨ 'ਤੇ ਕੰਟਰੋਲ ਰੱਖਣਾ ਤੁਸੀਂ ਵੀ ਧੀਏ ਜੇ ਮਾੜਾ ਮੋਟਾ ਉੱਚਾ ਨੀਚਾ ਬੋਲ ਦਿੰਦੀ ਆਪਣੀ ਮਾਂ ਸਮਝ ਕੇ ਮਾਫ਼ ਕਰ ਦਿੰਦੀ ਠੀਕ ਹੈ ਮਾਸੀ ਜੀ ਹੁਣ ਅੱਠ ਜਾਊਗੀ ਨਹੀਂ ਚੱਲ ਕੋਈ ਨਹੀਂ ਦੇਖੋ ਮੈਂ ਤਾਂ ਤੁਹਾਨੂੰ ਫਿਰ ਵੀ ਕਹਿੰਦੀ ਕੋਈ ਨਾ ਭੈਣੇ ਦੇਖ ਨੂੰਹਾਂ ਦੇ ਹਿਸਾਬ ਨਾਲ ਚੱਲੇਂਗੀ ਤੇਰਾ ਬੁਢਾਪਾ ਸੌਖਾ ਰਹੂਗਾ ਚੱਲ ਅੱਜ ਮੈਨੂੰ ਪਤਾ ਲੱਗ ਗਿਆ ਭੈਣੇ ਪਹਿਲਾਂ ਤਾਂ ਮੇਰੇ ਨੂੰਹ ਪੁੱਤ ਨਹੀਂ ਤੇ ਸੁਣਦੇ ਅੱਜ ਮੇਰੀ ਭੈਣ ਵੀ ਮੇਰੀ ਹਮਾਇਤ ਨਹੀਂ ਕਰਦੀ ਮੇਰਾ ਤਾਂ ਪਰਮਾਤਮਾ ਤੂੰ ਹੀ ਆ ਰੱਬਾ ਮੇਰੇ ਬਸ ਸਭ ਦਾ ਹੀ ਪਰਮਾਤਮਾ ਹੁੰਦਾ ਤੇਰਾ ਕੱਲੀ ਦਾ ਨੀਗਾ ਤੈਨੂੰ ਕਹਿੰਦੇ ਆ ਕਿਸੇ ਨੂੰ ਤਮਾਸ਼ਾ ਨਹੀਂ ਦਿਖਾਈਦਾ ਹੁੰਦਾ ਤੇਰੀਆਂ ਦੋ ਨੂੰਹਾਂ ਨੇ ਹੀਰੇ ਵਰਗੀਆਂ ਨੂੰਹਾਂ ਨੇ ਕੰਮ ਕਰਦੀਆਂ ਫਿਰਦੀਆਂ ਨੇ ਭੱਜੀਆਂ ਤੇਰੇ ਮੂਹਰੇ ਮੂਹਰੇ ਕਰਦੀਆਂ ਨੇ ਤੂੰ ਬਸ ਬਹਿਗਰੂ ਕਰਕੇ ਮੰਜੇ 'ਤੇ ਰੋਟੀ ਖਾ ਚੁੱਪ ਕਰ ਭਾਈ ਇੱਕ ਗੱਲ ਸੁਣ ਲਓ ਕਰਮਜੀਤ ਬੈਠੀ ਨੂੰ ਰੋਟੀ ਦੇਣੀਆਂ ਨੇ ਕੰਮ ਕੋਈ ਨਹੀਂ ਕਰਨਾ ਬੋਲਦੀ ਇਹ ਨਹੀਂ ਇਹਦੀ ਮੇਰੀ ਗਰੰਟੀ ਆ ਹੁਣ ਨਹੀਂ ਬੋਲਦੀ ਇਹ ਠੀਕ ਆ ਭੈਣੇ ਹੁਣ ਨਹੀਂ ਬੋਲਣਾ ਠੀਕ ਆ ਭਾਈ ਤੈਨੂੰ ਦਗਰੂ ਮੈਂ ਮਾਸੀ ਮੈਨੂੰ ਤਾਂ ਮਨਜ਼ੂਰ ਆ ਕਿ ਸਾਡੇ ਜਿਹੜੇ ਦੋ ਭਾਂਡੇ ਲੱਗ ਕੀਤੇ ਸਾਨੂੰ ਸਾਂਝਾ ਕਰਕੇ ਨਹੀਂ ਇਕੱਠੀ ਰੋਟੀ ਖਾਓ ਇਕੱਠੀ ਪਕਾਓ ਵਾਰੀ ਵਾਰੀ ਆਪਣੀਆਂ ਦੋਨੋਂ ਜਣੀਆਂ ਕੰਮ ਕਰੋ ਵਾਰੀ ਵਾਰੀ ਰੋਟੀ ਪਕਾਓ ਲੜਨਾ ਨਹੀਂ ਕਿਸੇ ਨੂੰ ਜਲੂਸ ਨਹੀਂ ਦਿਖਾਉਣਾ ਛੋਟਿਆਂ ਨੂੰ ਮਸਾਂ ਪਾਲਿਆ ਸੀ ਮੈਂ ਤਾਂ ਐਡੇ ਡੇਕ ਨੂੰ ਛੱਡ ਕੇ ਇਹਨਾਂ ਦਾ ਬਾਪ ਚਲਿਆ ਗਿਆ ਸੀ ਦੁੱਖਾਂ ਨਾਲ ਪਾਲਿਆ ਫਿਰ ਵਿਆਹੇ ਫਿਰ ਜਦ ਤੋਂ ਭੈਣੇ ਆ ਬੜੀ ਬਹੂ ਮੈਨੂੰ ਕੌੜਾ ਬੋਲਣ ਲੱਗ ਗਈ ਮੈਨੂੰ ਐਂ ਹੋ ਗਿਆ ਵੀ ਛੋਟੀ ਬਹੂ ਮੈਨੂੰ ਲਵੇ ਲਾ ਲੂਗੀ ਜਦ ਮੈਂ ਇਹਨਾਂ ਦਾ ਦੋਹਾਂ ਦਾ ਮੇਲ ਦੇਖਿਆ ਵੀ ਇਹ ਤਾਂ ਆਪ ਮੇਲ ਕਰਕੇ ਮੈਨੂੰ ਇਹਨਾਂ ਨੇ ਅੱਡ ਕੱਢਤਾ ਮੇਰੀ ਇਹ ਸਿਆਣ ਨਹੀਂ ਕੱਢ ਗਿਆ ਫਿਰ ਮੈਨੂੰ ਤਾਂ ਚਿੰਤਾ ਹੋ ਗਈ ਮੈਨੂੰ ਫਿਕਰ ਹੋ ਗਿਆ ਫਿਰ ਮੇਰੀ ਗੱਲ ਇਸ ਕਰਕੇ ਮੈਨੂੰ ਤਾਂ ਬਹੁਤ ਜਲੇਮਾ ਹੋ ਗਿਆ ਦੀ ਮੇਰੀ ਗੱਲ ਸੁਣ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਦਰਾਣੀ ਜਠਾਣੀ ਦੀ ਬਣਦੀ ਆ ਲੋਕਾਂ ਦਾ ਤਾਂ ਜਲੂਸ ਦੇਖਦੇ ਆ ਆਪਾਂ ਆ ਹੁਣ ਮੇਰੀ ਮੱਤ ਮਾਰੀ ਗਈ ਸੀ ਹੁਣ ਸਮਝ ਆਈ ਹੈ ਮੈਨੂੰ ਠੀਕ ਹੈ ਸ਼ੁਕਰ ਹੈ ਪ੍ਰਮਾਤਮਾ ਦਾ ਜੇ ਮੇਰੇ ਪੁੱਤ ਨੂੰ ਆ ਮਿਲ ਕੇ ਰਹਿਣਗੇ ਸਾਡੀ ਵੀ ਇੱਜ਼ਤ ਬਣੀ ਰਹੂਗੀ ਮੈਂ ਤਾਂ ਭੈਣੇ ਹੁਣ ਅਹਿਸਾਸ ਹੋ ਗਿਆ ਮੈਨੂੰ ਤਾਂ ਮੇਰੀ ਗਲਤੀ ਸੀ ਇਹ ਹੁਣ ਸੁਣ ਲਓ ਗੱਲ ਮੇਰੀ ਤੁਸੀਂ ਉੱਪਰ ਨਹੀਂ ਰਹਿਣਾ ਤੁਸੀਂ ਸਾਡੇ ਨਾਲ ਰਹਿਣਾ ਥੱਲੇ ਹਾਂ ਪੁੱਤ ਇਕੱਠੇ ਰਹਾਂਗੇ ਆਪਾਂ ਸਾਰੇ ਠੀਕ ਚਲੋ ਹੁਣ ਇੱਦਾਂ ਕਰੋ ਤੁਸੀਂ ਹੁਣ ਦੋਨੇ ਭੈਣਾਂ ਰਲ ਕੇ ਚਾਹ ਬਣਾਓ ਮਾਸੀ ਆਈ ਹੋਈ ਹੈ ਨਾ ਨਾ ਭਾਈ ਮੈਂ ਤਾਂ ਮੈਨੂੰ ਤਾਂ ਤੁਸੀਂ ਚੜਾਇਓ ਬਸ ਨਹੀਂ ਤਾਂ ਮੈਂ ਤਾਂ ਆਪ ਹੀ ਬਾਗ ਭੈਣ ਮੇਰੀ ਗੱਲ ਸੁਣੋ ਉਹ ਮੇਰਾ ਤਾਂ ਪੋਤਾ ਹੈ ਉਹਨੇ ਤੇ ਉਹਦੀ ਤਾਂ ਬਸ ਲੰਘ ਜਾਣੀ ਭੋਰਾ ਭਰ ਜਵਾ ਦੇ ਪੀ ਜਾ ਚਾਹ ਦੀ ਕੁੱਟਾ ਨਹੀਂ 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 ਜਾ ਮੈਨੂੰ ਤਾਂ ਇੰਨੀ ਖੁਸ਼ੀ ਬਹੁਤ ਆ ਕਿ ਤੁਸੀਂ ਇਕੱਠੇ ਰੋਟੀ ਖਾਣੀ ਹੈ ਬਸ ਮੈਂ ਤਾਂ ਚੱਲੀ ਭਾਈ ਚਲ ਠੀਕ ਹੈ ਮਾਸੀ ਸਤਿ ਸ੍ਰੀ ਅਕਾਲ ਹਾਂ ਨਾ ਬਸ ਠੀਕ ਹੈ ਭਾਈ ਹੁਣ ਤੇ ਗੱਲ ਕਰ ਭਾਈ ਮਸਾਂ ਖਿਹੜਾ ਚੜਾਇਆ ਮੈਂ ਤਾਂ ਦੱਸ ਕਹਿੰਦੀ ਨਾਲ ਜਾਣਾ ਅਗਲਾ 2 ਦਿਨ ਰੱਖ ਲੂ 4 ਦਿਨ ਰੱਖ ਲੂ ਐਂ ਥੋੜ੍ਹੀ ਰੱਖਿਆ ਜਾਂਦਾ ਮੈਂ ਆਪਣਾ ਬੁਢਾਪਾ ਨਹੀਂ ਦੇਖਣਾ ਮੈਂ ਆਪਣੇ ਨਿਆਣੇ ਦੇਖਣੇ ਨੇ ਭਾਈ ਮੈਂ ਵੀ ਰੋਟੀ ਖਾਣੀ ਆ ਭਾਈ ਸੁਖੀ ਬੱਸਣ ਆਪਣੇ ਘਰ ਬੱਸਣ ਬਸ ਆਹ ਮੈਂ ਤਾਂ ਚੱਲੀ ਆਪਣੇ ਘਰ ਨੂੰ ਸਾਡੇ ਵੱਲੋਂ ਕੁਛ ਉੱਚਾ ਨੀਵਾਂ ਕਿਹਾ ਗਿਆ ਤਾਂ ਅਸੀਂ ਮਾਫ਼ੀ ਮੰਗਦੇ ਹਾਂ ਅੱਜ ਤੋਂ ਬਾਅਦ ਪਿਆਰ ਨਾਲ ਰਹੋ ਜਿਹੜੀ ਚੀਜ਼ ਦੀ ਲੋੜ ਹੈ ਬੈਠ ਕੇ ਮੰਗੋ ਰੋਹ ਨਾਲ ਮੰਗੋ ਟੌਰ ਤੇ ਮੰਗੋ ਅਸੀਂ ਲੈ ਕੇ ਦਊਂਗੇ ਠੀਕ ਹੈ ਜਿਉਂਦੇ ਬਸ ਦੇਖ ਲਓ ਪੁੱਤ ਮੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਬਸ ਮੈਂ ਵੀ ਆਪਣਾ ਹੀ ਦੇਖਦੀ ਰਹੀ ਨੂੰਹਾਂ ਪੁੱਤਾਂ ਬਾਰੇ ਤਾਂ ਕੁਛ ਸੋਚਿਆ ਹੀ ਨਹੀਂ ਅੱਜ ਤਾਂ ਆਪਾਂ ਸਾਰੇ ਇਕੱਠੇ ਰਹਾਂਗੇ ਪੁੱਤ ਖੁਸ਼ੀ ਖੁਸ਼ੀ ਰਹਾਂਗੇ ਨਾ ਮੰਮੀ ਹਜੇ ਵੀ ਦੇਖ ਲਓ ਜੀ ਦਰਾਣੀ ਜਠਾਣੀ ਦੀ ਬੋਲ ਸਾਡੇ